ਬਾਬਾ ਜੀ ਤੁਹਾਡਾ ਲੱਖ ਲੱਖ ਵਾਰ ਸ਼ੁਕਰ ਹੈ ਬਾਬਾ ਜੀ। ਸ਼ੁਕਰ ਹੈ ਤੁਹਾਡਾ ਬਾਬਾ ਜੀ, ਸਾਨੂੰ ਤੁਸੀਂ ਇਹ ਮੌਕਾ ਦਿੱਤਾ। ਭਜਨ ਸਿਮਰਨ ਦਾ ਬਲ ਬਖਸ਼ਣਾ, ਬੈਠਣ ਦਾ ਬਲ ਬਖਸ਼ਣਾ। ਰਹਿਮਤ ਕਰਿਓ, ਦਇਆ ਕਰਿਓ ਬਾਬਾ ਜੀ। ਆਪਣਾ ਨਾਮ ਜਪਾਣਾ, ਆਪਣੇ ਚਰਨਾਂ ਨਾਲ ਮੈਨੂੰ ਲਾ ਕੇ ਰੱਖਣਾ ਬਾਬਾ ਜੀ। ਮੈਨੂੰ ਆਪਣੇ ਚਰਨਾਂ ਨਾਲ ਵਿਛਾੜਨਾ ਨਹੀਂ ਬਾਬਾ ਜੀ, ਮੈਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ। ਬੀਬੀ ਜੀ ਮੈਨੂੰ ਇਹ ਹਾਂਜੀ ਦੱਸੋ, ਤੁਸੀਂ ਸਾਰੇ ਇੱਥੇ ਖੜੇ ਹੋ ਕੇ ਬਾਬੇ ਨੂੰ ਕਹਿੰਦੇ ਆ ਕਿ ਤੁਸੀਂ ਕਰਨਾ ਹੈ। ਹਾਂਜੀ। ਉਹ ਬਾਬਾ ਕਹਿੰਦਾ ਤੁਸੀਂ ਕਰਨਾ ਹੈ, ਤੇ ਬਿਠਾਣਾ ਬਾਬੇ ਦੀ ਤੁਸੀਂ। ਗੱਲ ਤਾਂ ਹੈ ਬਿਠਾਣਾ ਮੈਂ। ਉਹ ਭਾਈ ਜਿਹੜਾ ਤੁਹਾਡਾ ਕੰਮ ਹੈ ਤੁਸੀਂ ਕਰਨਾ ਹੈ, ਮੇਰਾ ਕੰਮ ਹੈ ਤੁਹਾਨੂੰ ਸਮਝਾਉਣਾ, ਮੇਰਾ ਕੰਮ ਹੈ ਮਾਲਿਕ ਦੇ ਨਾਲ ਜੋੜਨਾ। ਹਾਂਜੀ ਉਹਨੂੰ ਨਿਭਾਉਣਾ ਤਾਂ ਤੁਸੀਂ ਹੈ ਨਾ। ਜਿੰਨਾ ਚਿਰ ਆਪਾਂ ਰੋਜ਼ ਮਾਰਾ ਜ਼ਿੰਦਗੀ 'ਚ ਨਹੀਂ ਕਰਾਂਗੇ ਤਾਂ ਕਿਵੇਂ ਨਿਭੂਗਾ। ਤੁਸੀਂ ਮੇਰੇ ਤੇ ਪਾਈ ਜਾਂਦੇ ਹੋ, ਮੈਂ ਕੀ ਕਰਨਾ ਹੈ? ਤੁਹਾਡਾ ਲੱਖ ਲੱਖ ਸ਼ੁਕਰ ਹੈ ਬਾਬਾ ਜੀ। ਰਹਿਮਤ ਕਰਨਾ, ਨਹੀਂ ਨਹੀਂ, ਬਖਸ਼ਣਾ। ਹੁਣ ਇਹ ਕਹੋ ਕਿ ਮੈਂ ਕਰੂੰਗੀ। ਬਖਸ਼ ਲੋ, ਕਰੂੰਗੀ ਬਾਬਾ ਜੀ, ਤੁਸੀਂ ਕਰਾਓਗੇ। ਲੈ ਫਿਰ ਉੱਥੇ ਆ ਗਈ, ਤੁਸੀਂ ਠੀਕ ਹੈ ਬਾਬਾ। ਕਰਵਾਓਗੇ ਤਾਂ ਤੁਹਾਡਾ ਕੀ ਜੀ ਕਰਦਾ ਕਿ ਮੇਰਾ ਜੀ ਨਹੀਂ ਕਰਦਾ ਕਿ ਤੁਸੀਂ ਸਾਰੇ ਮਾਲਕ ਦੇ ਨਾਲ ਜੁੜੋ। ਨਹੀਂ ਜੀ, ਕਰਦਾ ਹੈ ਤੇ ਤੁਹਾਡਾ। ਫਿਰ ਤੁਸੀਂ ਤਾਂ ਐਨ ਕਹਿੰਦੇ ਹੋ ਇੱਥੇ ਖੜੇ ਹੋ ਕੇ ਜਿਵੇਂ ਮੇਰਾ ਹੁੰਦਾ ਹੈ ਕਿ ਇਹਨਾਂ ਨੂੰ ਨਾ ਮੈਂ ਦੂਰ ਭਜਾਦਾ ਸਾਰਿਆਂ ਨੂੰ। ਤੁਸੀਂ ਸਾਨੂੰ ਬੈਠਣ ਦਾ ਬਲ ਬਖਸ਼ਣਾ, ਤੁਸੀਂ ਬਖਸ਼ਣਾ ਸਾਨੂੰ ਬੈਠਣ ਦਾ ਬਲ। ਰਹਿਮਤ ਕਰੋ, ਦਇਆ ਕਰੋ, ਬਖਸ਼ ਲੋ ਸਾਨੂੰ। ਜਦੋਂ ਰੋਟੀ ਖਾਂਦੇ ਆ ਉਦੋਂ ਤਾਂ ਕਦੇ ਬਾਬੇ ਨੂੰ ਯਾਦ ਨਹੀਂ ਕਰਦੇ ਕਿ ਬਾਬੇ ਮੇਰੇ ਮੂੰਹ 'ਚ ਰੋਟੀ ਪਾ ਦੇ। ਉਦੋਂ ਤਾਂ ਕਹਿੰਦੇ ਮੈਂ ਆਪ ਕਰ ਲੂੰਗੀ। ਹੈ ਬਾਬਾ ਚੰਗਾ ਜੀ, ਰਾਤ ਨੂੰ। ਸੱਚੇ ਪਾਤਸ਼ਾਹ ਸ਼ੁਕਰ ਹੈ ਅੱਜ ਤੁਸੀਂ ਮੈਨੂੰ ਨੇੜੇ ਆ ਕੇ ਨੇੜੇ ਦਰਸ਼ਨ ਦਿੱਤੇ ਆ ਔਰ ਮੈਨੂੰ ਇਸ ਬੜਾ ਸੁਨਹਿਰੀ ਮੌਕਾ ਬਖਸ਼ਿਆ ਕਿ ਮੈਂ ਆਪਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰ ਸਕਾਂ। ਸਾਰਾ ਪਰਿਵਾਰ ਆਪ ਜੀ ਦੀ ਕਿਰਪਾ ਦੇ ਨਾਲ ਪੜ੍ਹਿਆ ਲਿਖਿਆ ਸਭ ਠੀਕ ਹੈ ਔਰ ਆਪਦੇ ਵਰਸਰੇ ਰੁਜ਼ਗਾਰ ਕੀਤੇ ਹੋਏ ਨੇ, ਬੱਚੇ ਵੀ ਠੀਕ ਨੇ। ਪਰ ਇੱਕ ਮੇਰੀ ਬੇਨਤੀ ਹੈ ਕਿ ਜਦੋਂ ਭਜਨ ਸਿਮਰਨ ਤੇ ਬੈਠਦੀ ਹਾਂ ਕਿਤੇ ਕਿਤੇ ਤਾਂ ਮਨ ਬਹੁਤ ਲੱਗਦਾ ਔਰ ਕਿਤੇ ਲੱਗਦਾ ਨਹੀਂ। ਫਿਰ ਜੇ ਨਹੀਂ ਲੱਗਦਾ ਤਾਂ ਦਿਮਾਗ ਦੇ ਵਿੱਚ ਤੜਫ ਹੁੰਦੀ ਆ ਵੀ ਇਹ ਦਿਨ ਵੇਸਟ ਗਿਆ। ਔਰ ਜਿਹੜੇ ਕਰਮਾਂ ਦਾ ਤੁਸੀਂ ਕਹਿੰਦੇ ਹੋ ਕਰਮ ਹੈ, ਉਹ ਕਰਮ ਕਿਸ ਤਰ੍ਹਾਂ ਕੱਟੇ ਜਾਣਗੇ। ਬੀਬਾ ਆਪਾਂ ਨਾ ਉਹੀ ਪਰਖਾਂ 'ਚ ਪੈ ਗਏ ਨਾ, ਗਿਣਤੀ 'ਚ ਪੈ ਗਏ। ਹੁਣ ਰੋਜ਼ ਤਾਂ ਸੂਰਜ ਨਹੀਂ ਨਿਕਲਦਾ, ਕਦੇ ਬੱਦਲ ਵੀ ਆ ਜਾਂਦੇ ਆ, ਕਦੇ ਬਰਸਾਤ ਵੀ ਆ ਜਾਂਦੀ ਹੈ, ਮਗਰ ਇਹਦਾ ਇਹ ਮਤਲਬ ਤਾਂ ਨਹੀਂ ਕਿ ਮਾਲਿਕ ਨੇ ਸ੍ਰਿਸ਼ਟੀ ਨੂੰ ਛੱਡਤਾ ਬੇਟਾ। ਸੋ ਪਰਖ ਕਿਉਂ ਕਰਦੇ ਹੋ? ਰੋਜ਼ਮਰਾ ਜ਼ਿੰਦਗੀ ਵਿੱਚ ਕਦੇ ਸਾਡਾ ਧਿਆਨ ਇਕਾਗਰ ਹੁੰਦਾ ਹੈ, ਕਦੇ ਨਹੀਂ ਹੁੰਦਾ, ਕਦੇ ਦਿਨ ਚੰਗਾ ਨਿਕਲਦਾ ਹੈ, ਕਦੇ ਮਾੜਾ ਹੋ ਜਾਂਦਾ ਹੈ, ਕਦੇ ਉੱਠਣ ਨੂੰ ਜੀ ਨਹੀਂ ਕਰਦਾ, ਕਦੇ ਬੜੀ ਤਾਜ਼ਗੀ ਮਹਿਸੂਸ ਹੁੰਦੀ ਹੈ। ਇਹ ਤਾਂ ਹਿੱਸਾ ਹੈ ਬੇਟਾ ਜ਼ਿੰਦਗੀ ਦਾ। ਆਪਾਂ ਦੇਖਣਾ ਹੈ ਆਪਣੇ ਵੱਲੋਂ ਆਪਾਂ ਕਰੀ ਚੱਲੀਏ। ਹੁਣ ਜੇ ਇੱਕਦਮ ਸਾਰਿਆਂ ਦਾ ਬਣ ਜੇ ਤਾਂ ਸਾਰੇ ਹੀ ਬੈਠਣਗੇ। ਫਿਰ ਮਕਸਦ ਹੈ ਕਿ ਅਸੀਂ ਭਾਵੇਂ ਬਣੇ ਨਾ ਬਣੇ, ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੇ ਆ। ਇਹਨੂੰ ਮੈਚਿਓਰਿਟੀ ਕਹਿੰਦੇ ਆ। ਸੋ ਪਰਖਾਂ ਵਿੱਚ ਨਾ ਪਾਓ। ਤੁਸੀਂ ਕਹੋ ਕਿ ਮੈਂ ਤਾਂ ਕਰਨਾ ਹੈਗਾ। ਸੱਚੇ ਪਾਤਸ਼ਾਹ ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੋ, ਪ੍ਰੇਮ ਦਿਓ, ਵਿਸ਼ਵਾਸ ਦਿਓ ਤਾਂ ਕਿ ਸਾਰੇ ਭਜਨ ਸਿਮਰਨ ਕਰਨ। ਰਾਧਾ ਸਵਾਮੀ ਬਾਬਾ ਜੀ। ਬਾਬਾ ਜੀ ਮੈਂ ਬਹੁਤ ਭਾਗਾਂ ਵਾਲੀ ਹਾਂ ਜਿਨ੍ਹਾਂ ਨੇ ਮੈਨੂੰ ਦਰਸ਼ਨ ਮਤਲਬ ਧਨ ਦੇਣ ਦਾ ਮੌਕਾ ਦਿੱਤਾ। ਤੇ ਬਾਬਾ ਜੀ ਮੈਨੂੰ ਨਾਮਦਾਨ ਦੀ ਬਖਸ਼ਿਸ਼ ਹੋਈ। ਮੈਂ ਆਪਣੇ ਪਤੀ ਨੂੰ ਉਡੀਕਦੇ ਬਹੁਤ ਟਾਈਮ ਵੇਸਟ ਕੀਤਾ, ਪਰ ਉਹ ਲਾਸਟ ਵਿੱਚ ਜਵਾਬ ਦੇ ਗਏ ਕਿ ਮੇਰਾ ਮਨ ਜਦੋਂ ਹੋਏਗਾ ਮੈਂ ਉਦੋਂ ਨਾਮਦਾਨ ਲਵਾਂਗਾ। ਫਿਰ ਬਾਬਾ ਜੀ ਮੈਂ 2016 'ਚ ਮੈਂ ਨਾਮਦਾਨ ਲੈ ਲਿਆ। ਹੁਣ ਬਾਬਾ ਜੀ ਮੇਰੀ ਇੱਛਾ ਹੈ ਕਿ ਮੇਰਾ ਪਰਿਵਾਰ ਤੁਹਾਡੇ ਚਰਨਾਂ ਨਾਲ ਜੁੜੇ। ਕੋ ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਮੇਰੇ ਜਿੰਦੇ ਜੀ ਹੋਏਗੀ ਉਹਨਾਂ ਨੂੰ। ਘਬਰਾਉਂਦੇ ਹੋ ਬੇਟਾ, ਆਪਾਂ ਮਾਲਿਕ ਨਾਲ ਰਿਸ਼ਤਾ ਜੋੜਨਾ ਹੈ ਬੇਟਾ। ਕਿਵੇਂ ਕੋਈ ਜੋੜਦਾ ਹੈਗਾ ਉਹਦੇ ਉੱਤੇ ਮੁਨਸਰ ਹੈ। ਠੀਕ ਹੈ, ਤੁਹਾਡੇ ਮਨ ਦੀ ਜਿਹੜੀ ਸੋਚ ਹੈ ਨਾ, ਗਲਤ ਨਹੀਂ ਗੀ, ਠੀਕ ਹੈ, ਮਗਰ ਜ਼ਬਰਦਸਤੀ ਨਹੀਂ ਕਰਨੀ। ਨਹੀਂ ਬਾਬਾ ਜੀ ਜ਼ਬਰਦਸਤੀ ਨਹੀਂ ਕਰਦੀ, ਪਰ ਇੱਛਾ ਆ। ਹਾਂ, ਤਾਂ ਤੁਸੀਂ ਘਰ ਦਾ ਮਾਹੌਲ ਬਣਾਓ ਕਿ ਆਪਣੇ ਆਪ ਉਹਨਾਂ ਉਤੇ ਉਹ ਕਸ਼ਿਸ਼ ਪੈਦਾ ਹੋਵੇ ਕਿ ਤੁਹਾਡੀ ਖੁਸ਼ੀ ਵਾਸਤੇ ਉਹ ਵੀ ਕੁਛ ਕਰਨ। ਜੀ ਬਾਬਾ ਜੀ ਉਸ ਤਰ੍ਹਾਂ ਮੈਨੂੰ ਸੇਵਾ ਤੇ ਵੀ ਭੇਜਦੇ ਆ, ਮਤਲਬ ਕੋਈ ਰੋਕ ਟੋਕ ਨਹੀਂ ਹੈਗੀ, ਪਰ ਮੈਂ ਬਸ ਇਹੀ ਹੈ ਮੇਰੀ ਇੱਛਾ। ਕੋਈ ਹਾਂਜੀ ਰਾਧਾ ਸਵਾਮੀ। भाई राधा स्वामी जी, बाबा जी शुक्र आप जी का, आपने सारी संगत ते बहुत दया मेहर की है। अज दर्शना का मौका दिता, अज तुहाडे सामने दूसरी बार पेश होने का मौका मिला। बाबा जी इसे तरह दया मेहर बनाई रखियो। ते साहब एक मेरी बेनती है था, मैं अज कोई मंगना है, मैं अपने जी मेरी जड़ी
ਹੈਗੀ ਹੈ, ਮਤਲਬ ਬੋਲ ਹੈ ਉਹ ਬਹੁਤ ਕੜਵੇ ਨੇ, ਸਾਰੇ ਮੇਰੇ ਤੋਂ ਪਰੇਸ਼ਾਨ ਰਹਿੰਦੇ ਨੇ। ਮੈਨੂੰ ਨਿਮਰਤਾ ਦਾ ਦਾਨ ਦਿਓ ਦਾਦਾ ਜੀ, ਤੇ ਮੈਂ ਭਜਨ ਸਿਮਰਨ ਵੀ ਕਰਦਾ ਰਹਾਂ। ਬੇਟਾ ਕਾਹਨੂੰ ਕਿਸੇ ਨੂੰ ਮਾੜਾ ਕਹਿੰਦੇ ਆ ਜਾਂ ਮਾੜਾ ਬੋਲਦੇ ਆ ਬੇਟਾ? ਬਾਬਾ ਜੀ ਮੇਰੇ ਕੁਝ ਇਸ ਤਰ੍ਹਾਂ ਨੇ ਵੀ ਮੈਂ ਸੱਚਾਈ ਦੀ ਗੱਲ ਕਰਨਾ, ਪਰ ਮੇਰੇ ਉਹ ਸਾਰੇ ਸੱਚਾਈ ਨੂੰ ਮੰਨ ਕੇ ਖੁਸ਼ ਨਹੀਂ ਹੈਗੇ ਵੀ ਇਹ ਕੀ ਹੈ। ਬੇਟਾ ਜੇ ਮਾੜਾ ਬੋਲਾਂਗੇ ਨਾ, ਦੂਜੇ ਨੂੰ ਭਾਵੇਂ ਅਸਰ ਹੋਵੇ ਨਾ ਹੋਵੇ, ਸਾਡੇ ਅੰਦਰ ਉਹ ਕੜਾਵਟ ਪੈਦਾ ਹੋ ਜੂਗੀ। ਇਸ ਕਰਕੇ ਆਪਣਾ ਬਚਾਓ ਕਰੋ। ਬਾਬਾ ਜੀ ਸ਼ੁਕਰ ਹੈ ਆਪ ਜੀ ਦਾ, ਆਪ ਨੇ ਬਹੁਤ ਵਧੀਆ ਪਰਿਵਾਰ, ਬੱਚੇ, ਸਾਰਾ ਕੁਝ ਬਹੁਤ ਵਧੀਆ ਦਿੱਤਾ ਹੈ। ਤੇ ਫਿਰ ਆਪਾਂ ਕਦਰ ਕਰੀਏ, ਹਾਂਜੀ ਫਿਰ ਕਦਰ ਕਰੀਏ। ਠੀਕ ਹੈ ਜੀ। ਤੇ ਮਿਹਰ ਭਰਿਆ ਆਪਣਾ ਰੱਖਣਾ, ਭਜਨ ਸਿਮਰਨ ਤੇ ਬਹਿਣ ਦਾ ਵੀ ਬਲ ਬਖਸ਼ਣਾ ਦਾਦਾ ਜੀ। ਸੁਣ ਸ਼ੁਕਰ ਹੈ ਬਾਬਾ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਮੈਨੂੰ ਮੌਕਾ ਦਿੱਤਾ ਨੇ ਕੋਲੋਂ ਦੀ ਦਰਸ਼ਨ ਕਰਨ ਦਾ, ਤੁਹਾਡੇ ਨਾਲ ਗੱਲਬਾਤ ਕਰਨ ਦਾ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਹੈ, ਜਦੋਂ ਮੇਰੇ ਹਸਬੈਂਡ ਨਾਮ ਭਜਨ ਸਿਮਰਨ ਕਰਦੇ ਆ ਤਾਂ ਉਦੋਂ ਮੈਂ ਬਹੁਤ ਬੋਰ ਹੁੰਨੀ, ਸਮਝ ਨਹੀਂ ਲੱਗਦਾ ਕਿ ਮੈਂ ਕੀ ਕਰਾਂ ਉਸ ਵੇਲੇ। ਉਹ ਦੂਜੇ ਰੋਈ ਜਾਂਦੇ ਐ, ਮੇਰੇ ਪਤੀ ਨੂੰ ਕਹੋ ਕਿ ਨਾਮ ਲੈ ਲੈ, ਜਾਂ ਮੇਰੇ ਬੱਚੇ ਨੂੰ ਕਹੋ ਨਾਮ ਲੈ ਲੈ, ਔਰ ਤੇਰੇ ਪਤੀ ਭਜਨ ਸਿਮਰਨ ਤੇ ਬਹਿੰਦੇ ਆ ਤਾਂ ਤੂੰ ਦੁਖੀ ਹੋ ਜਾਂਦੀ ਹੈ। ਹੈਂ ਹੁਣ ਕੀ ਕਹਾਂ ਮੈਂ ਤੈਨੂੰ? ਨਾਮਦਾਨ ਦੀ ਬਖਸ਼ਿਸ਼ ਕਰੋ ਬਾਬਾ ਜੀ ਮੈਨੂੰ, ਤਾਂ ਕਿ ਮੈਂ ਵੀ ਉਹਨਾਂ ਦੇ ਨਾਲ ਬੈਠ ਕੇ ਭਜਨ ਸਿਮਰਨ ਕਰਾਂ। ਉਸ ਗੱਲ ਤੇ ਆ ਨਾ। ਹਾਂ, ਇਹ ਨਾ ਕਹਿ ਕੇ ਜੀ ਉਹ ਜਦੋਂ ਭਜਨ ਸਿਮਰਨ ਕਰਦੇ ਆ ਤਾਂ ਮੈਂ ਦੁਖੀ ਹੁੰਦੀ ਆ, ਤੇ ਚੰਗਾ ਹੀ ਕਰਦੇ ਆ। ਜੇ ਭਜਨ ਸਿਮਰਨ ਕਰਨਗੇ, ਮਾਲਿਕ ਉਹਨਾਂ ਨੂੰ ਸਮੱਤ ਬਖਸ਼ੂਗਾ, ਚੰਗੇ ਇਨਸਾਨ ਬਣਨਗੇ, ਘਰ 'ਚ ਫਾਇਦਾ ਹੋਊਗਾ ਕਿ ਨਹੀਂ ਹੋਊਗਾ? ਹਾਂਜੀ ਬਾਬਾ ਜੀ। ਹੈ ਤਾਂ ਫਿਰ ਮਾੜਾ ਕਿਉਂ ਲੱਗਦਾ ਹੈ? ਦੱਸ ਹੁਣ, ਜੀ ਚੰਗੀ ਗੱਲ ਹੈ ਕਿ ਨਹੀਂ? ਚੰਗੀ ਗੱਲ ਹੈ ਬਾਬਾ ਜੀ। ਹਾਂ, ਨਾਮਦਾਨ ਦੀ ਬਖਸ਼ਿਸ਼ ਕਰਨਾ ਬਾਬਾ ਜੀ। ਬਾਬਾ ਜੀ ਰਾਸਮਨੀ, ਬਾਬਾ ਜੀ ਮੈਨੂੰ ਪਾਪਣ ਪਰਾਧਨ ਨੂੰ ਤੁਸੀਂ ਮੌਕਾ ਦਿੱਤਾ, ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਬਾਬਾ ਜੀ ਜਦੋਂ ਮੇਰੀ ਦੀਦੀ ਨੇ ਮੈਨੂੰ ਮੈਸੇਜ ਕੀਤਾ ਕਿ ਬਾਬਾ ਜੀ ਦੇ ਸੋਮਵਾਰ ਨੂੰ ਦਰਸ਼ਨ ਹੋਣੇ ਆ, ਤੇ ਹੈ ਨਾ ਮੈਂ ਖੁਸ਼ੀ ਵਿੱਚ ਇੰਨਾ ਖੁਸ਼ੀ ਹੋਈ, ਮੈਂ ਭੰਗੜਾ ਪਾਉਣ ਪਈ। ਤੇ ਮੇਰਾ ਛੋਟਾ ਜਿਹਾ ਬੱਚਾ ਕਹਿਣ ਲੱਗਾ 12 ਸਾਲ ਦਾ, ਕਹਿੰਦਾ ਮੰਮਾ ਤੁਸੀਂ ਭੰਗੜਾ ਪਾ ਰਹੇ ਹੋ। ਮੈਂ ਕਿਹਾ ਮੇਰੇ ਪਿਤਾ ਜੀ ਨੇ, ਮੈਂ ਕਿਹਾ ਬਾਬਾ ਜੀ ਨੇ ਮੈਨੂੰ ਮੌਕਾ ਦਿੱਤਾ ਦਰਸ਼ਨਾਂ ਦਾ। ਫਿਰ ਮੇਰਾ ਬੱਚਾ ਕਹਿਣ ਲੱਗਾ ਮੰਮਾ ਜੀ ਮੈਂ ਵੀ ਜਾਣਾ। ਮੈਂ ਕਿਹਾ ਨਹੀਂ ਬੇਟਾ ਪਹਿਲਾਂ ਮੈਨੂੰ ਜਾਣ ਦੇ ਫਿਰ ਤੁਸੀਂ ਜਾਇਓ। ਬਾਬਾ ਜੀ ਇੱਕ ਕੁਐਸਚਨ ਹੋਰ ਆ ਬਾਬਾ ਜੀ, ਜਿੱਦਾਂ ਮੈਂ ਪਹਿਲਾਂ ਕੁਆਰੀ ਹੁੰਦੀ ਸੀ, ਫਿਰ ਮੇਰੀ ਸ਼ਾਦੀ ਹੋ ਗਈ ਬਾਬਾ ਜੀ, ਮੈਂ ਜਿੱਦਾਂ ਘੁਮਾਣਾ ਤੋਂ ਸੇਵਾ ਤੋਂ ਆ ਰਹੀ ਸੀ, ਤੇ ਮੈਂ ਆਪਣੀ ਦੀਦੀ ਤੇ ਗਈ। ਦੀਦੀ ਨੇ ਫਿਰ ਜਿੱਦਾਂ ਮੈਨੂੰ ਨੀਂਦ ਆ ਗਈ, ਫਿਰ ਮੈਨੂੰ ਨਾ ਜਿੱਦਾਂ ਮਤਲਬ ਪ੍ਰਕਾਸ਼ ਦਿਸਿਆ, ਜਿੱਦਾਂ ਉਹ ਲਾਈਟ, ਜਿੱਦਾਂ ਤਾਰੇ, ਸਾਰਾ ਕੁਝ ਦਿਸਿਆ। ਫਿਰ ਦੀਦੀ ਕਹਿਣ ਲੱਗੀ ਉੱਠ ਜਾ ਰੋਟੀ ਖਾ ਲੈ। ਫਿਰ ਮੈਨੂੰ ਜਿੱਦਾਂ ਮਤਲਬ ਮੌਕਾ ਫਿਰ ਨਸੀਬ ਨਹੀਂ ਹੋਇਆ ਬਾਬਾ ਜੀ। ਬੇਟਾ ਜਦੋਂ ਵੀ ਨਾ ਜੋ ਵੀ ਤੁਸੀਂ ਹੁਣ ਬਿਆਨ ਕੀਤਾ ਹੈ ਨਾ, ਇਹ ਆਪਣੇ ਸਾਰਿਆਂ ਦੇ ਅੰਦਰ ਹੈਗਾ। ਸਿਰਫ ਲੋੜ ਹੈ ਇਕਾਗਰਤਾ ਦੀ। ਜ਼ਿੰਦਗੀ 'ਚ ਕਿਸੇ ਵਕਤ ਵੀ ਇਕਾਗਰਤਾ ਆ ਜੇ, ਨਾਮ ਲਿੱਤਾ ਹੈ ਨਹੀਂ ਲਿੱਤਾ, ਇਹ ਚੀਜ਼ਾਂ ਸਾਨੂੰ ਦਿਖਾਈ ਦੇਣਗੀਆਂ। ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਮਾਲਿਕ ਨੇ ਆਪਾਂ ਨੂੰ ਉਸ ਲਾਇਕ ਸਮਝਿਆ, ਸਾਨੂੰ ਉਹ ਦ੍ਰਿਸ਼ ਦਿਖਾਇਆ। ਇਸ ਕਰਕੇ ਉਹਨੂੰ ਹਜ਼ਮ ਕਰਕੇ ਹੁਣ ਕੋਸ਼ਿਸ਼ ਕਰੋ ਕਿ ਉਹੋ ਜਿਹੀ ਅਵਸਥਾ ਫੇਰ ਆਵੇ, ਆਪਾਂ ਫਿਰ ਉਸ ਨਜ਼ਾਰੇ ਦਾ ਮਜ਼ਾ ਲੈ ਸਕੀਏ। ਬਾਬਾ ਜੀ ਪਲ ਪਲ ਦਇਆ ਹੋ ਰਹੀ ਹੈ, ਬਹੁਤ ਸ਼ੁਕਰ ਹੈ ਜੀ ਤੁਹਾਡਾ। ਬਾਬਾ ਜੀ ਮੈਂ ਦਿਨ ਨੂੰ ਨਾ ਸਵੇਰੇ ਜਦੋਂ ਉੱਠਦਾ, ਸਵੇਰੇ ਆਪਣਾ ਟਾਈਮ ਪੂਰਾ ਹੋ ਜਾਂਦਾ ਬਾਬਾ ਜੀ, ਪਰ ਉਸ ਟਾਈਮ ਨਾ ਉਹ ਆਨੰਦ ਨਹੀਂ ਆਉਂਦਾ ਜਦੋਂ ਮੈਂ ਰਾਤ ਨੂੰ ਸੌਣ ਤੋਂ ਪਹਿਲਾਂ। ਸਾਰੇ ਕਹਿੰਦੇ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਭਜਨ ਸਿਮਰਨ ਤੇ ਬੈਠਣਾ ਚਾਹੀਦਾ। ਉਸ ਟਾਈਮ ਜਦੋਂ ਮੈਂ ਬੈਠਦਾ ਤਾਂ ਮੈਨੂੰ ਆਨੰਦ ਜ਼ਿਆਦਾ ਮਿਲਦਾ, ਪਰ ਮਨ ਕਹਿੰਦਾ ਆ ਵੀ ਜੇ ਰਾਤ ਨੂੰ ਤੂੰ ਜ਼ਿਆਦਾ ਦੇਰ ਜਾਗਿਆ, ਫਿਰ ਤੇਰਾ ਸਵੇਰ ਦਾ ਟਾਈਮ ਨਾ ਕਿਤੇ ਖਿੰਡ ਜਾਵੇ। ਬਾਬਾ ਜੀ ਹੁਣ ਕੀ ਕਰਨਾ ਚਾਹੀਦਾ ਜੀ? ਨਹੀਂ ਬੇਟਾ, ਕੋਈ ਫਰਕ ਨਹੀਂ ਪੈਂਦਾ, ਭਾਵੇਂ ਰਾਤ ਨੂੰ ਬੈਠੋ ਦਿਨੇ ਬੈਠੋ, ਬੈਠੋ ਜ਼ਰੂਰ, ਠੀਕ ਹੈ ਨਾ। ਮਾਲਿਕ ਦੇਖੋ, ਆਪਾਂ ਆਮ ਤੌਰ ਜ਼ਿੰਦਗੀ ਵਿੱਚ ਵੀ ਕੋਈ ਪਿਆਰ ਵਾਸਤੇ ਖਾਸ ਵਕਤ ਹੁੰਦਾ ਬੇਟਾ, ਠੀਕ ਹੈ ਨਾ। ਪਿਆਰ ਤਾਂ ਇੱਕ ਅਵਸਥਾ ਹੈਗਾ ਜਿਹੜੀ ਅੰਦਰੋਂ ਸਾਡੇ ਜਾਗਰਤ ਹੁੰਦੀ ਹੈ। ਜਦੋਂ ਮਰਜ਼ੀ ਬੈਠੋ, ਮਗਰ ਬੈਠੋ ਜ਼ਰੂਰ, ਪਰ ਧਿਆਨ ਲਗਾ ਕੇ ਬੈਠੋ। ਹਾਂਜੀ ਠੀਕ ਹੈ ਬਾਬਾ ਜੀ। ਪ੍ਰੈਸੈਂਸ
ਸਤਿਗੁਰੂ ਜੀ ਬਹੁਤ ਦਇਆ ਮੇਰਾ ਤੁਹਾਡੀ ਦਰਸ਼ਨਾਂ ਦਾ ਮੌਕਾ ਦਿੱਤਾ ਤੁਸੀਂ। ਧੰਨ ਭਾਗ ਸਾਡੇ ਜੋ ਅੱਜ ਤੁਸੀਂ ਇੱਥੇ ਦਰਸ਼ਨਾਂ ਦਾ ਮੌਕਾ ਦੇ ਰਹੇ ਹੋ। ਜਦੋਂ ਸੈਂਟਰ ਦੇ ਵਿੱਚੋਂ ਪਤਾ ਲੱਗਿਆ ਸਾਨੂੰ ਕਿ ਤੁਸੀਂ ਦਰਸ਼ਨਾਂ ਦਾ ਮੌਕਾ ਦੇ ਰਹੇ ਹੋ, ਮਨ ਦੇ ਵਿੱਚ ਕਦੇ ਖੁਸ਼ੀ ਕਦੇ ਰੋਣਾ, ਦੋ ਪਾਸੇ ਮੈਂ ਬਹੁਤ ਉਲਝੀ ਹੋਈ ਸੀ ਕਿ ਮੈਨੂੰ ਇਹ ਹੋ ਕੀ ਰਿਹਾ ਆ। ਕभी खुशी कभी गम। ਮਤਲਬ ਉਹ ਸਮਝ ਨਹੀਂ ਸੀ ਆ ਰਹੀ ਕਿ ਮੈਂ ਖੁਸ਼ ਹਾਂ। ਫਿਰ ਸੋਚਿਆ ਕਿ ਨਹੀਂ, ਬਹੁਤ ਰੋ ਲਿਆ, ਹੁਣ ਖੁਸ਼ੀਆਂ ਹੀ ਲੈ ਕੇ ਆਣਾ ਵਾਪਸ ਤੋਂ ਸਤਿਗੁਰੂ ਤੋਂ, ਕਿ ਹੁਣ ਰੋਣ ਵਾਲਾ ਟਾਈਮ ਨਿਕਲ ਗਿਆ, ਹੁਣ ਸਿਰਫ ਖੁਸ਼ੀਆਂ ਹੀ ਮਿਲਣਗੀਆਂ ਉੱਥੋਂ। ਸਤਿਗੁਰੂ ਜੀ ਮੇਰੇ ਤੇ ਨਾਮਦਾਨ ਦੀ ਤੁਸੀਂ ਬਖਸ਼ਿਸ਼ ਕੀਤੀ ਹੋਈ ਹੈ ਔਰ ਮੈਂ ਪੂਰਾ ਟਾਈਮ ਵੀ ਦਿੰਨੀ ਆ ਉਹਨੂੰ। ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ, ਪਰ ਪਤੀ ਥੋੜਾ ਮੀਟ ਸ਼ਰਾਬ ਖਾਂਦੇ ਪੀਂਦੇ ਨੇ। ਉਸ ਵਜ੍ਹਾ ਦੇ ਨਾਲ ਵੀ ਮੈਂ ਆਪਣੇ ਘਰ ਦੇ ਮਾਹੌਲ ਨੂੰ ਕਦੇ ਖਰਾਬ ਨਹੀਂ ਕੀਤਾ। ਮੈਂ ਆਪਣੇ ਟਾਈਮ ਵੀ ਪੂਰਾ ਦੇ ਰਹੀ ਹਾਂ, ਕੋਈ ਇਸ ਤਰ੍ਹਾਂ ਦਾ ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਰਹਿੰਦਾ। ਪਰ ਉੱਥੇ ਤੱਕ ਠੀਕ ਸੀ। ਹੁਣ ਮੇਰਾ ਬੇਟਾ ਆਪਣੇ ਪਿਤਾ ਦੇ ਨਾਲ ਬੈਠ ਕੇ ਸ਼ਰਾਬ ਪੀਂਦਾ, ਮੈਨੂੰ ਬੱਚੇ ਤੱਕ ਥੋੜਾ ਜਿਹਾ ਹੁੰਦਾ ਕਿ ਜਦੋਂ ਮੈਨੂੰ ਬਾਹਰੋਂ ਸੁਣਨੀਆਂ ਪੈਂਦੀਆਂ ਨੇ ਗੱਲਾਂ ਕਿ ਤੇਰੇ ਭਜਨ ਸਿਮਰਨ ਦਾ ਕੀ ਫਾਇਦਾ ਆ, ਕਿ ਤੂੰ ਆਪਣੇ ਪਤੀ ਨੂੰ ਨਹੀਂ ਸਮਝਾ ਸਕੀ ਤਾਂ ਤੇਰਾ ਬੇਟਾ ਵੀ ਇਸ ਤਰ੍ਹਾਂ ਨਾਲ। ਨਹੀਂ ਬੇਟਾ ਨਹੀਂ, ਉੱਥੇ ਮੇਰੇ ਕੋਲ ਜਵਾਬ ਨਹੀਂ ਕੋਈ। ਨਹੀਂ, ਇਹ ਜਵਾਬ ਦੇਣਾ ਵੀ ਨਹੀਂ ਆਪਾਂ ਕਿਸੇ ਨੂੰ, ਔਰ ਜਵਾਬ ਕਿਸੇ ਨੂੰ, ਸਵਾਲ ਕਿਸੇ ਨੂੰ ਪੁੱਛਣ ਦਾ ਹੱਕ ਵੀ ਨਹੀਂ ਸਾਨੂੰ ਬੇਟਾ। ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਬੇਟਾ, ਆਪਾਂ ਕਿਸੇ ਦੂਜੇ ਦਾ ਹਿਸਾਬ ਕਿਤਾਬ ਨਹੀਂ ਦੇਣਾ। ਇਹ ਠੀਕ ਹੈ ਕਿ ਮਨ ਵਿੱਚ ਇੱਛਾ ਹੁੰਦੀ ਹੈ ਕਿ ਮੇਰਾ ਪਤੀ ਇਹੋ ਜਿਹਾ ਹੋਵੇ, ਮੇਰਾ ਬੱਚਾ ਇਹੋ ਜਿਹਾ ਹੋਵੇ, ਮਗਰ ਜ਼ਬਰਦਸਤੀ ਨਹੀਂ ਕਰਨੀ ਬੇਟਾ। ਹੁਣ ਜੇ ਉਹ ਸਾਡੇ ਨਾਲ ਜ਼ਬਰਦਸਤੀ ਕਰਨ ਤਾਂ ਸਾਨੂੰ ਚੰਗਾ ਲੱਗੂਗਾ ਬੇਟਾ। ਸੋ ਇਸ ਕਰਕੇ ਬੇਟਾ ਆਪਾਂ ਆਪਣੀ ਭਗਤੀ ਬਣਾਈਏ, ਆਪਣੇ ਵੱਲੋਂ ਜ਼ਿੰਮੇਵਾਰੀਆਂ ਪੂਰੀਆਂ ਕਰੀਏ। ਜੇ ਅਸੀਂ ਜ਼ਿੰਮੇਵਾਰੀਆਂ ਪੂਰੀਆਂ ਕਰਾਂਗੇ, ਦੂਜੇ ਨੂੰ ਉਹੀ ਦੇ ਸਕਦੇ ਹਾਂ ਜੋ ਸਾਡੇ ਕੋਲੇ ਹੈ ਬੇਟਾ। ਮੇਰੇ ਕੋਲੇ 100 ਰੁਪਏ, ਮੈਂ ਤੁਹਾਨੂੰ 90 ਦੇ ਸਕਦਾ। ਮੇਰੀ ਜੇਬ ਖਾਲੀ ਹੈ, ਮੈਂ ਕੀ ਦੇਵਾਂਗਾ ਦੂਜਿਆਂ ਨੂੰ? ਸੋ ਦੁਨੀਆ ਦਾ ਬੇਟਾ ਤਮਾਸ਼ੇ ਦੇਖਦੀ ਹੈ, ਦੁਨੀਆ ਦੀਆਂ ਗੱਲਾਂ ਵਿੱਚ ਨਾ ਆਓ, ਘਰ ਦਾ ਮਾਹੌਲ ਨਾ ਖਰਾਬ ਕਰੋ, ਕਿਉਂਕਿ ਘਰ ਦਾ ਮਾਹੌਲ ਖਰਾਬ ਹੋ ਗਿਆ ਤਾਂ ਭਜਨ ਸਿਮਰਨ ਵੀ ਨਹੀਂ ਹੋਣਾ। ਸੋ ਇਸ ਕਰਕੇ ਇਹਨਾਂ ਗੱਲਾਂ 'ਚ ਨਾ ਪਾਓ ਤੁਸੀਂ। ਨਹੀਂ, ਮੈਂ ਘਰ ਦਾ ਬਾਬਾ ਜੀ ਮਾਹੌਲ ਕਦੇ ਨਹੀਂ ਖਰਾਬ ਕੀਤਾ। ਪਹਿਲਾਂ ਬੇਟਾ ਭਜਨ ਮਤਲਬ ਮੇਰੇ ਕੋਲ ਸੇਵਾ ਤੇ ਸਤਸੰਗ ਤੇ ਮੇਰੇ ਨਾਲ ਹੀ ਆਂਦਾ ਸੀ। ਹੁਣ ਵੱਡਾ ਹੋਣ ਕਰਕੇ ਉਹ ਥੋੜਾ ਗਲਤ ਵਿੱਚ ਪੈ ਗਿਆ। ਨਹੀਂ, ਗਲਤ ਨਹੀਂ ਹੁੰਦਾ ਬੇਟਾ, ਕੁਛ ਸਿੱਖਣ ਦਾ ਤਰੀਕਾ ਹੁੰਦਾ ਬੇਟਾ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਆ ਨਾ, ਉਹ ਥੋੜਾ ਜਿਹਾ ਜ਼ਿੰਦਗੀ ਵਿੱਚ ਜਾ ਕੇ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਰ ਜਦੋਂ ਮੈਚਿਓਰਿਟੀ ਆਊਗੀ, ਫਿਰ ਆਪਣੇ ਆਪ ਦੇਖਣਗੇ ਕਿ ਬਈ ਸਹੀ ਕੀ ਹੈ। ਪਰ ਜਿਹਨੇ ਐਕਸਪੈਰੀਮੈਂਟ ਜਵਾਨੀ 'ਚ ਨਹੀਂ ਕੀਤਾ, ਉਹ ਵੱਡਾ ਹੋ ਕੇ ਕਰੂਗਾ ਫਿਰ। ਸੋ ਬਿਹਤਰ ਇਹੀ ਹੈ ਕਿ ਤੁਸੀਂ ਉਹਨਾਂ ਨੂੰ ਪਾਲ ਪੋਸ਼ ਕੇ ਵੱਡਾ ਕਰਤਾ, ਠੀਕ ਹੈ ਨਾ। ਹੁਣ ਉਹਨਾਂ ਨੂੰ ਦੇਖਣ ਦਿਓ ਕਿ ਉਹਨਾਂ ਵਾਸਤੇ ਕੀ ਚੰਗਾ ਹੈ, ਕੀ ਮਾੜਾ ਹੈ, ਔਰ ਉਹਨਾਂ ਨੂੰ ਖੁਦ ਉਸ ਨਤੀਜੇ ਦੇ ਉੱਤੇ ਪਹੁੰਚਣ ਦਿਓ, ਬਜਾਏ ਇਹਦੇ ਕਿ ਅਸੀਂ ਆਪਣੀ ਸੋਚ ਸਾਰਿਆਂ ਦੇ ਉੱਤੇ ਥੋਪਣ ਦੀ ਕੋਸ਼ਿਸ਼ ਕਰੀਏ। ਮੈਂ ਨਹੀਂ ਉਹਨਾਂ ਨੂੰ ਮਨਾ ਕਰਦੀ ਕੁਛ ਵੀ। ਤੁਸੀਂ ਆਪਣਾ ਭਜਨ ਸਿਮਰਨ ਕਰੋ, ਚੰਗਾ ਵਰਤਾਵ ਕਰਦੇ ਆ, ਇਹ ਜ਼ਰੂਰੀ ਹੈ ਬੇਟਾ। ਮੇਰਾ ਦੂਸਰਾ ਸਵਾਲ ਹੈ ਬਾਬਾ ਜੀ ਕਿ ਆਪਾਂ ਤੋਂ ਕਿਸੇ ਰਿਸ਼ਤੇ ਨੂੰ ਲੈ ਕੇ ਕੁਝ ਗਲਤ ਬੋਲਿਆ ਜਾਂਦਾ ਕਿ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਠੀਕ ਹੈ, ਕਿ ਤੁਸੀਂ ਇਸ ਤਰ੍ਹਾਂ ਜਾਂ ਉਸ ਤਰ੍ਹਾਂ। ਪਰ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਰਿਅਲਾਈਜ਼ ਹੋ ਰਿਹਾ ਹੈ ਕਿ ਮੈਂ ਗਲਤ ਬੋਲਿਆ ਉਹਨਾਂ ਨੂੰ, ਮਤਲਬ ਮੈਂ ਗਿਲਟ ਫੀਲ ਕਰਦੀ ਹਾਂ ਇਹ ਚੀਜ਼ ਨੂੰ। ਉਸ ਤੋਂ ਬਾਅਦ ਵਿੱਚ ਮੈਂ ਮਾਫੀ ਵੀ ਮੰਗੀ ਉਹਨਾਂ ਕੋਲੋਂ, ਪਰ ਉਹ ਮੈਨੂੰ ਮਾਫ ਨਹੀਂ ਕਰ ਰਹੇ। ਹੁਣ ਇਸ ਚੀਜ਼ ਨਾਲ ਮੈਂ ਨਹੀਂ ਬੋਲਿਆ ਤੁਸੀਂ ਆਪਣੀ ਮਰਜ਼ੀ ਦੇ ਨਾਲ, ਹੁਣ ਤੁਸੀਂ ਚਾਹੁੰਦੇ ਹੋ ਕਿ ਮਾਫੀ ਵੀ ਤੁਹਾਡੀ ਮਰਜ਼ੀ ਦੇ ਨਾਲ ਤੁਹਾਨੂੰ ਦੇਣ। ਇਹ ਤਾਂ ਉਹਦੀ ਮੌਜ ਹੈ। ਪਰ ਉਹ ਮਾਫ ਤਾਂ ਕਰ ਦੇਣ ਨਾ। ਕਾਹਦੇ ਵਾਸਤੇ? ਇਹ ਉਹਦੀ ਖੁਸ਼ੀ ਹੈ, ਜਦੋਂ ਉਹ ਚਾਹੂਗਾ ਉਦੋਂ ਮਾਫ ਕਰੂ। ਫਿਰ ਮੇਰੇ ਤੋਂ ਭਜਨ ਸਿਮਰਨ ਨਹੀਂ ਹੁੰਦਾ, ਮੇਰੇ ਵਜਨ ਰਹਿੰਦਾ। ਕਿਉਂ ਬੋਲਿਆ ਸੀ ਫਿਰ? ਉਹ ਗੁੱਸੇ 'ਚ ਹੋ ਗਿਆ। ਗੁੱਸੇ 'ਚ ਹੋ ਗਿਆ, ਹੁਣ ਉਹਨੂੰ ਗੁੱਸਾ ਚੜਿਆ ਪਿਆ। ਮਤਲਬ ਠੀਕ ਤਾਂ ਹੋ ਜਾਣਗੇ ਨਾ। ਉਹ ਸਾਰਾ ਕੁਝ ਸਾਡੀ ਸੋਚ ਨਾਲ ਨਹੀਂ ਚੱਲ ਸਕਦਾ, ਇਸੇ ਕਰਕੇ ਭਾਈ ਸੋਚ ਕੇ ਬੋਲਿਆ ਕਰੋ। ਨਹੀਂ, ਉਹ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਕਿ ਸੋਚ ਕੇ ਹੀ ਬੋਲਣਾ ਚਾਹੀਦਾ। ਅੱਛਾ, ਉਦੋਂ ਨਹੀਂ ਥੋੜਾ ਪਤਾ ਲੱਗਿਆ। ਤੁਸੀਂ ਬਾਬਾ ਜੀ ਦਇਆ ਮੇਰ ਕਰਿਓ, ਭਜਨ ਸਿਮਰਨ ਕਰਨ ਦਾ ਭਾਗ ਬਖਸ਼ਿਓ, ਬੱਚਿਆਂ ਤੇ ਦਇਆ ਮੇਰ ਕਰਿਓ, ਮੇਰੇ ਬੱਚਿਆਂ ਤੇ ਦਇਆ ਮੇਰ ਕਰਿਓ। ਰਾਧਾ ਸੁਆਮੀ ਜੀ। ਬਾਬਾ ਜੀ ਮੇਰਾ ਤੁਹਾਡੇ ਨਾਲ ਸਿਰਫ ਇਹੋ ਹੀ ਕੁਐਸਚਨ ਆ ਕਿ ਜੋ ਅਸੀਂ ਚਾਹੁੰਦੇ ਆ ਉਹ ਹੁੰਦਾ ਨਹੀਂ, ਜੋ ਅਸੀਂ ਨਹੀਂ ਚਾਹੁੰਦੇ ਉਹ ਹੋ ਜਾਂਦਾ। ਕਈ ਕਹਿੰਦੇ ਆ ਕਰਮਾਂ ਦਾ ਲੈਣਾ ਦੇਣਾ, ਕੋਈ ਕਹਿੰਦਾ ਕਿ ਸਾਨੂੰ ਕਰਮ ਖੁਦ ਵੀ ਬਣਾਉਣੇ ਪੈਂਦੇ ਆ। ਤੁਸੀਂ ਦੱਸੋ ਬਾਬਾ ਜੀ ਅਸੀਂ ਕੀ ਕਰੀਏ?
ਬੇਟਾ ਕਰਮ ਤਾਂ ਸਾਨੂੰ ਇੱਕ ਅਵਸਥਾ ਵਿੱਚ ਲਿਆ ਕੇ ਖੜਾ ਕਰ ਦਿੰਦੇ ਹੈ। ਹੁਣ ਉਸ ਤੋਂ ਅੱਗੇ ਸਾਡੇ ਉੱਤੇ ਮੁਨਸਰ ਹੈ, ਆਪਾਂ ਸਹੀ ਚੁਣਦੇ ਹਾਂ ਗਲਤ ਚੁਣਦੇ ਹਾਂ। ਸਹੀ ਚੁਣਾਂਗੇ ਕਰਮ ਖਤਮ ਹੋ ਜਾਊਗਾ, ਗਲਤ ਚੁਣਾਂਗੇ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਜਾਊਗਾ ਬੇਟਾ। ਬਾਬਾ ਜੀ ਮੈਂ ਇੱਕ ਨੈਸ਼ਨਲ ਲੈਵਲ ਦੀ ਪ੍ਰੋਫੈਸ਼ਨਲ ਪਲੇਅਰ ਰਹਿ ਚੁੱਕੀ ਹਾਂ। ਬਾਬਾ ਜੀ ਜਦੋਂ ਮੈਨੂੰ ਪਤਾ ਸੀ ਕਿ ਮੇਰੀ ਮੰਜ਼ਿਲ ਇੱਥੇ ਆ, ਮੈਂ ਮੰਜ਼ਿਲ ਦੇ ਕੋਲ ਸੀ ਬਾਬਾ ਜੀ, ਉਸ ਤੋਂ ਬਾਅਦ ਮੈਨੂੰ ਹੈਮਸਿਕ ਪ੍ਰੋਬਲਮ ਹੋ ਗਈ, ਮੈਂ ਆਪਣੀ ਮੰਜ਼ਿਲ ਤੋਂ ਡਿੱਗ ਗਈ ਥੋੜਾ ਜਿਹਾ। ਮੇਰੇ ਕੋਚ ਸਰ ਵੀ ਬਹੁਤ ਖੁਸ਼ ਸੀ ਕਿ ਮੈਂ ਇਸ ਲੈਵਲ ਤੇ, ਮੇਰੇ ਮੰਮਾ ਵੀ ਸਾਰੇ ਘਰ ਦੇ ਬਹੁਤ ਖੁਸ਼ ਸੀ। ਪਰ ਉਸ ਤੋਂ ਬਾਅਦ ਬਾਬਾ ਜੀ ਮੇਰੇ ਕੋਲ ਉਹ ਮੰਜ਼ਿਲ ਤੇ ਜਾਇਆ ਹੀ ਨਹੀਂ ਗਿਆ। ਹੁਣ ਇਸ ਟਾਈਮ ਮੇਰੇ ਕੋਲ ਬਾਬਾ ਜੀ ਉਹ ਮੰਜ਼ਿਲ ਤੇ ਬਿਲਕੁਲ ਨਹੀਂ ਜਾਇਆ ਜਾ ਰਿਹਾ, ਕਿ ਇੱਥੋਂ ਤੱਕ ਕਿ ਮੇਰੇ ਕੋਲ ਉਹ ਗੇਮ 'ਚ ਵੀ ਨਹੀਂ ਜਾਇਆ ਜਾ ਰਿਹਾ, ਮੇਰਾ ਮਨ ਹੀ ਨਹੀਂ ਲੱਗ ਰਿਹਾ। ਨਹੀਂ ਬੇਟਾ, ਆਪਾਂ ਦੇਖੋ ਹਰ ਵਕਤ ਹਰੇਕ ਨੂੰ ਉਹ ਸਫਲਤਾ ਨਹੀਂ ਮਿਲ ਸਕਦੀ, ਠੀਕ ਹੈ ਨਾ। ਮਾਲਿਕ ਨੇ ਬਖਸ਼ਿਸ਼ ਕੀਤੀ, ਆਪਾਂ ਉਹ ਲੈਵਲ ਅਚੀਵ ਕਰ ਲਿਆ, ਠੀਕ ਹੈ ਨਾ। ਇਹਦਾ ਮਤਲਬ ਮਾਲਿਕ ਦੀ ਬਖਸ਼ਿਸ਼ ਤਾਂ ਹੈਗੀ ਹੈ। ਹੁਣ ਸ਼ਾਇਦ ਮਾਲਿਕ ਇਹ ਚਾਹੁੰਦਾ ਹੈ ਕਿ ਆਪਾਂ ਕਿਸੇ ਹੋਰ ਚੀਜ਼ ਵਿੱਚ ਸਫਲਤਾ ਅਚੀਵ ਕਰੀਏ, ਸੋ ਹਿੰਮਤ ਨਹੀਂ ਛੱਡਣੀ ਆਪਾਂ। ਬਾਬਾ ਜੀ ਤੁਸੀਂ ਸਾਡੇ ਡੇਰੇ ਬਾਬਾ ਨਾਨਕ ਸੈਂਟਰ 'ਚ ਦਰਸ਼ਨ ਦਿੱਤੇ, ਸਾਰੀ ਸੰਗਤ ਬਹੁਤ ਰੂਬੋ ਹੋਈ। ਬਾਬਾ ਜੀ ਇੱਕ ਵਾਰੀ ਫੇਰ ਦੇਣਾ, ਕੁਝ ਇਹੋ ਜਿਹੀਆਂ ਰੂਹਾਂ ਵਾਂ ਜਿਨ੍ਹਾਂ ਨੂੰ ਦਰਸ਼ਨ ਨਹੀਂ ਹੋਏ, ਉਹ ਤੁਹਾਡੇ ਦਰਸ਼ਨ ਲਈ ਬੇਕਰਾਰ ਨੇ। ਬਾਬਾ ਜੀ ਜ਼ਰੂਰ ਦਰਸ਼ਨ ਦੇਣਾ। ਰਾਧਾ ਸੁਆਮੀ ਬਾਬਾ। ਰਾਜ ਸਿੰਘ ਬਾਬਾ ਜੀ, ਸ਼ੁਕਰ ਹੈ ਮਾਲਕਾ, ਸ਼ੁਕਰ ਹੈ ਦਾਤਾ, ਸ਼ੁਕਰ ਹੈ। ਬਹੁਤ ਖੁਸ਼ ਹਾਂ ਮੈਂ ਆਪਣੀ ਜ਼ਿੰਦਗੀ ਤੋਂ ਦਾਤਿਆ, ਬਹੁਤ ਵਧੀਆ ਪਰਿਵਾਰ ਦਿੱਤਾ। ਸਾਰੇ ਸਤਸੰਗੀ ਨੇ, ਸਾਰੇ ਸਿਮਰਨ ਵੀ ਬਹੁਤ ਕਰਦੇ ਨੇ, ਪਤੀ ਵੀ ਬਹੁਤ ਸਿਮਰਨ ਕਰਦੇ ਨੇ। ਸੱਚੇ ਪਾਤਸ਼ਾਹ ਮੇਰੀ ਇੱਕੋ ਬੇਨਤੀ ਆ, ਸੱਟ ਲੱਗਣ ਕਰਕੇ ਜਦੋਂ ਆਪਾਂ ਧੁਨ ਸੁਣਦੇ ਆ ਬੈਠ ਕੇ, ਜ਼ਿਆਦਾ ਟਾਈਮ ਮੈਂ ਪੈਰਾਂ ਭਾਰ ਨਹੀਂ ਬੈਠ ਸਕਦੀ। ਕੋਈ ਨਹੀਂ ਬੇਟਾ, ਦੇਖੋ ਮਾਲਿਕ ਆਪਣੇ ਹਰੇਕ ਦੀ ਅਵਸਥਾ ਜਾਣਦਾ ਹੈਗਾ। ਉਹ ਦੇਖਦਾ ਕਿ ਆਪਾਂ ਕੋਸ਼ਿਸ਼ ਕਿੰਨੀ ਕਰ ਰਹੇ। ਜੇ ਉਸ ਆਸਨ 'ਚ ਨਹੀਂ ਬੈਠਿਆ ਜਾਂਦਾ, ਤੁਸੀਂ ਦੂਜਾ ਕੋਈ ਆਸਨ ਅਪਣਾ ਲਓ, ਠੀਕ ਹੈ। ਮਗਰ ਸੁਣਨ ਦੀ ਕੋਸ਼ਿਸ਼ ਜ਼ਰੂਰ ਕਰੋ। ਧੁਨ ਸੁਣਦੀ ਹੈ ਬਾਬਾ ਜੀ, ਕਈ ਵਾਰੀ ਖੱਬੇ ਪਾਸਿਓਂ ਬਹੁਤ ਡਿਸਟਰਬਿੰਗ ਹੁੰਦੀ ਹੈ। ਨਹੀਂ ਤੁਸੀਂ ਖੱਬਾ ਸੱਜਾ ਭੁੱਲ ਜਾਓ, ਤੁਸੀਂ ਧਿਆਨ ਬਸ ਇੱਥੇ ਰੱਖ ਕੇ ਸੁਣੋ। ਠੀਕ ਆ ਬਾਬਾ ਜੀ। ਬਾਬਾ ਜੀ ਦੂਜਾ ਕੁਐਸਚਨ ਹੈ, ਪਤੀ ਜਦੋਂ ਧੁਨ ਸੁਣਨ ਲਈ ਬੈਠਦੇ ਨੇ, ਉਹ ਕਾਫੀ ਟਾਈਮ ਬੈਠੇ ਰਹਿੰਦੇ ਆ, ਫਿਰ ਮੇਰਾ ਵੀ ਦਿਲ ਕਰਦਾ ਵੀ ਮੈਂ ਵੀ ਉਨੀ ਦੇਰ ਬੈਠਾਂ, ਪਰ ਮੇਰੇ ਤੋਂ ਨਹੀਂ ਬੈਠਿਆ ਜਾਂਦਾ। ਨਹੀਂ ਬੇਟਾ, ਜੇ ਉਹ ਆਸਨ ਨਹੀਂ ਅਪਣਾਇਆ ਜਾਂਦਾ ਕਿਸੇ ਵਜ੍ਹਾ ਕਰਕੇ, ਤੁਸੀਂ ਹੋਰ ਆਸਨ ਸਿੱਖ ਲਓ, ਕਿਸੇ ਬਜ਼ੁਰਗ ਨੂੰ ਪੁੱਛ ਲਓ, ਠੀਕ ਹੈ ਨਾ। ਠੀਕ ਆ ਬਾਬਾ। ਭਾਵੇਂ ਜਿਵੇਂ ਆਪਾਂ ਹੁਣ ਚੌਂਕੜੀ ਮਾਰ ਕੇ ਬੈਠੇ ਆ, ਸਰਾਣੇ ਅੱਗੇ ਰੱਖ ਕੇ ਉਹਦੇ ਉੱਤੇ ਕੁੜੀਆਂ ਦਾ ਸਹਾਰਾ ਲੈ ਲਿਆ ਬੇਟਾ। ਠੀਕ ਆ ਬਾਬਾ ਜੀ। ਬਾਕੀ ਬਾਬਾ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ। ਦੋਨੇ ਬੇਟੇ ਬਹੁਤ ਵਧੀਆ ਨੇ, ਤੁਸੀਂ ਬਹੁਤ ਹੱਥ ਫੜ ਕੇ ਰੱਖਿਆ ਹੋਇਆ ਉਹਨਾਂ ਦਾ, ਇਸੇ ਤਰ੍ਹਾਂ ਹੱਥ ਫੜ ਕੇ ਰੱਖਣਾ, ਭਜਨ ਸਿਮਰਨ ਕਰਾਉਣਾ, ਸਾਰੀ ਫੈਮਿਲੀ ਤੋਂ ਮਿਹਰ ਭਰਿਆ ਹੱਥ ਰੱਖਣਾ ਦਾਤਿਆ। ਬਾਬਾ ਜੀ 1973 ਨਾਮ ਦੀ ਬਖਸ਼ਿਸ਼ ਹੋਈ ਸੀ। ਉਸ ਵਕਤ ਜਦੋਂ ਰਾਤ ਨੂੰ ਸਿਮਰਨ ਕਰਦੇ ਕਰਦੇ ਸੌਂ ਜਾਂਦੇ ਸੀ, ਸਵੇਰ ਨੂੰ ਆਪਣੇ ਆਪ ਹੀ 5 ਨਾਮ ਦਾ ਸਿਮਰਨ ਚੱਲਦਾ ਰਹਿੰਦਾ ਸੀ ਬਾਬਾ ਜੀ। ਤੇ ਸ਼ਬਦ ਵੀ ਅੰਦਰੋਂ ਸੁਣਾਈ ਦਿਆ ਕਰਦਾ ਸੀਗਾ, ਘੰਟੇ ਦੀ ਆਵਾਜ਼ ਸੁਣਾਈ ਦਿਆ ਕਰਦੀ ਸੀ। ਤਾਂ ਮੈਂ, ਸਾਡੇ ਲਾਗੇ ਗੁਰਦੁਆਰਾ ਸੀਗਾ, ਮੈਂ ਕਿਹਾ ਸ਼ਾਇਦ ਕੋਠੇ ਤੇ ਚੜ੍ਹ ਕੇ ਦੇਖਣਾ, ਕਦੇ ਉੱਥੇ ਘੜਿਆਲ ਵੱਜਦਾ। ਹੁਣ ਬਾਬਾ ਜੀ ਇੰਨਾ ਚਿਰ ਹੋ ਗਿਆ, ਕਾਫੀ ਦੇਰ ਹੋ ਚੁੱਕੀ ਆ, ਉਹ ਜਿਹਾ ਮਾਹੌਲ ਮੁੜ ਕੇ ਬਣਿਆ ਨਹੀਂ ਬਾਬਾ ਜੀ। ਬੇਟਾ ਮਾਲਿਕ ਕੋਈ ਚੀਜ਼ ਦੇ ਕੇ ਨਾ ਵਾਪਸ ਨਹੀਂ ਲੈਂਦਾ ਜੀ। ਸਾਡਾ ਧਿਆਨ ਭਟਕ ਜਾਂਦਾ ਹੈਗਾ। ਇਹ ਨਹੀਂਗਾ ਕਿ ਸ਼ਬਦ ਕੋਈ ਵਾਧਾ ਘਟਦਾ ਹੈ ਜਾਂ ਪ੍ਰਕਾਸ਼ ਵਾਧਾ ਘਟਦਾ ਹੈ, ਸਾਡਾ ਧਿਆਨ ਵੱਧਦਾ ਘਟਦਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੀ ਸ਼ਕਲ ਦਿਖਾਈ ਦੇ ਰਹੀ ਹੈ, ਤੁਸੀਂ ਆਪਣਾ ਚਿਹਰਾ ਉਧਰ ਮੁੜ ਕੇ ਕਹੋ ਜੀ ਕਿੱਥੇ ਉੱਠ ਕੇ ਚਲੇ ਗਏ, ਮੈਂ ਤਾਂ ਕਿਤੇ ਨਹੀਂ ਗਿਆ। ਠੀਕ ਹੈ ਜੀ, ਤੁਹਾਡਾ ਧਿਆਨ ਦੂਜੇ ਪਾਸੇ ਹੋ ਗਿਆ। ਧਿਆਨ ਆਪਾਂ ਇੱਧਰ ਕਰਾਂਗੇ, ਫਿਰ ਸ਼ਕਲ ਦਿਖਾਈ ਦੇਊਗੀ। ਇਸ ਕਰਕੇ ਬੇਟਾ ਕਮੀ ਸਾਡੇ ਵਿੱਚ ਹੈ, ਉਹਨੇ ਨਹੀਂ ਵਾਪਸ ਲਿੱਤਾ, ਸਾਡਾ ਧਿਆਨ ਭਟਕ ਗਿਆ। ਜ਼ਿੰਮੇਵਾਰੀਆਂ ਕਹਿ ਲਓ, ਹੋਰ ਕੋਈ ਕੰਮਕਾਜ ਕਹਿ ਲਓ, ਸੋ ਆਪਾਂ ਧਿਆਨ ਨੂੰ ਇਕਾਗਰ ਕਰਾਂਗੇ, ਉਹ ਅਵਸਥਾ ਦੁਬਾਰਾ ਮਿਲ ਚੁੱਕੀ ਬੇਟਾ। ਬਾਬਾ ਜੀ ਬੇਨਤੀ ਹੈ, ਐਸੀ ਕਿਰਪਾ ਦ੍ਰਿਸ਼ਟੀ ਪਾਓ ਕਿ ਮਨ ਚੋਂ ਬੁਰੇ ਵਿਕਾਰ ਨਿਕਲ ਜਾਣ ਔਰ ਭਜਨ ਸਿਮਰਨ ਦੀ ਬੈਠਕ ਬਣ ਜਾਵੇ। ਬੇਟਾ ਦੇਖੋ, ਇਹ ਜੋ ਵੀ ਹੈ ਨਾ, ਜੋ ਵੀ ਅੱਜ ਕੱਲ੍ਹ ਆਪਣੀਆਂ ਆਦਤਾਂ ਬਣੀਆਂ ਹੋਈਆਂ ਹੈ, ਇਹ ਜੋ ਵੀ ਪ੍ਰਭਾਵ ਪਏ ਹੋਏ ਹੈ ਮਨ ਦੇ ਉੱਤੇ, ਇਸ ਕਰਕੇ ਆਪਾਂ ਨੂੰ ਭਜਨ ਸਿਮਰਨ ਦਿੱਤਾ ਗਿਆ ਹੈ ਕਿ ਮਨ ਨੂੰ ਆਪਾਂ ਸਾਫ਼ ਕਰ ਸਕੀਏ, ਇਹ ਜਿੰਨੇ ਵੀ ਪ੍ਰਭਾਵ ਹੈ ਇਹਨਾਂ ਨੂੰ ਹਟਾ ਸਕੀਏ। ਮਗਰ ਇਹ ਤਾਂ ਹੀ ਹੋਊਗਾ ਜੇ ਆਪਾਂ ਰੋਜ਼ ਭਜਨ ਸਿਮਰਨ ਕਰਾਂਗੇ ਬੇਟਾ, ਨਹੀਂ ਤਾਂ ਉਹ ਪ੍ਰਭਾਵ ਵੀ ਹਾਵੀ ਰਹਿਣਗੇ ਸਾਡੇ ਉੱਤੇ। ਸੋ ਜੇ ਆਪਾਂ ਭਜਨ ਸਿਮਰਨ ਕਰਾਂਗੇ, ਚੰਗੇ ਪ੍ਰਭਾਵ ਪੈਣਗੇ, ਆਹਿਸਤਾ ਆਹਿਸਤਾ ਬਾਕੀ ਜਿੰਨੇ ਵੀ ਹੈਗੇ ਆ ਉਹ ਹਲਕੇ ਪੈਂਦੇ ਜਾਣਗੇ। ਪਰ ਜੇ ਆਪਾਂ ਭਜਨ ਸਿਮਰਨ ਨਹੀਂ ਕਰਾਂਗੇ ਤੇ ਬੇਟਾ ਕਿਵੇਂ ਹਲਕੇ ਪੈਣਗੇ?
ਦੂਸਰੀ ਬੇਨਤੀ ਬਾਬਾ ਜੀ, ਪਰਿਵਾਰਕ ਤੰਦਰੁਸਤੀ ਬਖਸ਼ਣਾ ਤਾਂ ਕਿ ਅਸੀਂ ਡੇਰੇ ਵਿੱਚ ਸੈਂਟਰਾਂ ਦੇ ਵਿੱਚ ਜਿਸਮਾਨੀ ਸੇਵਾ ਰੱਜ ਕੇ ਕਰ ਸਕੀਏ। ਬਾਬਾ ਜੀ ਤੁਹਾਡੀ ਬਹੁਤ ਦਇਆ ਹੈ ਪੂਰੇ ਪਰਿਵਾਰ ਤੇ ਮੇਰੇ ਤੇ ਵੀ। ਮੈਂ ਲਾਸਟ 5 ਈਅਰ ਤੋਂ ਮੈਂ ਨਾ IAS ਦੀ ਪ੍ਰਿਪਰੇਸ਼ਨ ਕਰਦਾ ਪਿਆ ਤੇ ਸਕਸੈਸ ਨਹੀਂ ਮਿਲੀ ਹਜੇ ਤੱਕ, ਤੇ ਹੁਣ ਉਹਨੇ ਮੈਨੂੰ ਤੋੜਤਾ ਹੈ ਬਿਲਕੁਲ, ਮਤਲਬ ਹਿੰਮਤ ਨਹੀਂ ਰਹੀ। ਨਹੀਂ ਬੇਟਾ, ਸਾਰੇ ਜਾਣੇ ਸਾਰੇ ਕੰਮਾਂ ਵਾਸਤੇ ਚੰਗੇ ਨਹੀਂ ਹੁੰਦੇ, ਠੀਕ ਹੈ ਨਾ। ਇਸ ਕਰਕੇ ਪਤਾ ਨਹੀਂ ਮਾਲਕ ਨੇ ਆਪਣੀ ਕਿਸਮਤ 'ਚ ਕੀ ਲਿਖਿਆ ਹੈ, ਮਾਲਕ ਨੇ ਆਪਾਂ ਤੋਂ ਕਿਹੜੀ ਸੇਵਾ ਕਰਾਣੀ ਹੈ। ਠੀਕ ਹੈ ਕਿ ਸਾਡੇ ਮਨ ਵਿੱਚ ਇੱਛਾ ਹੁੰਦੀ ਹੈ ਕਿ ਮੈਂ ਆਹ ਕਰ ਲਾਂ ਜਾਂ ਆਹ ਕਰ ਲਾਂ, ਮਿਹਨਤ ਕਰੋ, ਮਗਰ ਆਪਾਂ ਇੱਕ ਚੀਜ਼ ਦੇ ਨਾਲ ਆਪਣਾ ਦੁੱਖ ਸੁੱਖ ਨਹੀਂ ਜੋੜ ਲੈਣਾ। ਆਪਾਂ ਤਾਂ ਅੱਗੇ ਦੇਖਣਾ ਬੇਟਾ। ਬਾਬਾ ਜੀ ਰਸਤਾ ਨਹੀਂ ਦਿਖਾਈ ਦੇ ਰਿਹਾ ਕੁਝ। ਨਹੀਂ, ਇਹੋ ਜੀ ਕੋਈ ਗੱਲ ਨਹੀਂ, ਇਹੋ ਜੀ ਕੋਈ ਗੱਲ ਨਹੀਂ ਬੇਟਾ। ਦੇਖੋ ਮਾਲਿਕ ਪਕਸ਼ੀ ਹੈਗੇ ਆ, ਜਾਨਵਰ ਹੈਗੇ ਆ, ਉਹਨਾਂ ਦੀ ਵੀ ਸੰਭਾਲ ਕਰਦਾ ਕਿ ਨਹੀਂ ਕਰਦਾ। ਕਦੇ ਤੁਸੀਂ ਵਿਰਲਾ ਹੀ ਹੋਊਗਾ ਜੇ ਤੁਹਾਨੂੰ ਕੋਈ ਭੁੱਖਾ ਜਾਨਵਰ ਮਰਿਆ ਹੋਇਆ ਦੇਖੇ, ਤੇ ਜੇ ਉਹਨਾਂ ਦੀ ਉਹ ਦੇਖਭਾਲ ਕਰਦਾ ਤਾਂ ਅਸੀਂ ਤਾਂ ਉੱਤਮ ਤੋਂ ਉੱਤਮ ਜੂਨ ਹੈ, ਸਾਡੀ ਦੇਖਭਾਲ ਨਹੀਂ ਕਰੂਗਾ। ਹਿੰਮਤ ਨਹੀਂ ਛੱਡਣੀ ਬੇਟਾ। ਅਸੀਂ ਹਿੰਮਤ ਛੱਡ ਕੇ ਬਹਿ ਜਾਂਦੇ ਹਾਂ। ਪਤਾ ਨਹੀਂ ਮਾਲਿਕ ਨੇ ਇਸ ਤੋਂ ਵੀ ਕੋਈ ਵੱਡੀ ਚੀਜ਼ ਲਿਖੀ ਹੋਵੇ ਸਾਡੀ ਕਿਸਮਤ ਵਿੱਚ। ਬਾਬਾ ਇਸ ਪ੍ਰਿਪਰੇਸ਼ਨ ਦੌਰਾਨ ਮੈਂ ਬਹੁਤ ਚੀਜ਼ਾਂ ਸੈਕਰੀਫਾਈਸ ਕੀਤੀਆਂ, ਈਵਨ ਕਿ ਭਜਨ ਸਿਮਰਨ ਵੀ ਆਪਣਾ ਉਹ ਟਾਈਮ ਨਹੀਂ ਦੇ ਪਾਇਆ ਜਿੰਨਾ ਮੈਂ ਪ੍ਰੋਮਿਸ ਕੀਤਾ ਸੀ। ਕੋਈ ਨਾ, ਅੱਗੇ ਦੇਖੋ, ਪਿੱਛੇ ਮੁੜ ਕੇ ਨਾ ਦੇਖੋ। ਜੇ ਆਪਾਂ ਹਿੰਮਤ ਰੱਖਾਂਗੇ, ਵਿਸ਼ਵਾਸ ਰੱਖਾਂਗੇ ਬੇਟਾ, ਮਾਲਿਕ ਜ਼ਰੂਰ ਸਫਲਤਾ ਬਖਸ਼ੂਗਾ। ਬਾਬਾ 5 ਵਿਕਾਰ ਜਿੱਦਾਂ ਆਪਣਾ ਕਾਮ, ਕ੍ਰੋਧ, ਲੋਭ, ਮਾਇਆ, ਹੰਕਾਰ ਹੈ, ਆਪਣੀ ਡੇਲੀ ਲਾਈਫ 'ਚ ਭਜਨ ਸਿਮਰਨ ਤੋਂ ਪਹਿਲਾਂ ਜਿੱਦਾਂ ਅਸੀਂ ਪੂਰਾ ਦਿਨ ਗੁਜ਼ਾਰਦੇ ਹਾਂ ਆਪਣਾ, ਅਸੀਂ ਕਿਸ ਤਰ੍ਹਾਂ ਮਤਲਬ ਇਹਨੂੰ ਕੰਟਰੋਲ 'ਚ ਕਰ ਸਕਦੇ ਹਾਂ ਕਿ ਰਾਤ ਨੂੰ ਬਹਿੰਦੇ ਵਕਤ ਉਹ ਪ੍ਰੋਬਲਮ ਨਾ ਕ੍ਰੀਏਟ ਹੋਵੇ, ਤੇ ਜਿਹੜਾ ਸਾਡੇ ਅੰਦਰ ਉਹ ਸ਼ੀਲਵੰਤ ਜਿਹੜਾ ਗੁਣ ਹੈਗਾ ਹੈ ਕਾਮ ਨੂੰ ਕੰਟਰੋਲ ਕਰਨ ਵਾਸਤੇ, ਉਹ ਸਾਡੇ ਅੰਦਰ ਆ ਸਕੇ। ਬੇਟਾ ਦੇਖੋ, ਪਹਿਲਾਂ ਤਾਂ ਆਪਾਂ ਆਪਣੀ ਅਵਸਥਾ ਨੂੰ ਪਹਿਚਾਨਣਾ ਹੈ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਇਹ ਸਾਰਿਆਂ ਵਿੱਚ ਹੈਗੀਆਂ। ਹੁਣ ਜੇ ਆਪਾਂ ਸੋਚੀਏ ਕਿ ਜੀ ਅੱਜ ਮੈਂ ਸਰਸੰਗ ਸੁਣ ਲਿਆ ਜਾਂ ਮੈਨੂੰ ਨਾਮ ਮਿਲ ਗਿਆ ਤਾਂ ਕੱਲ ਤੋਂ ਮੈਂ ਇਹਨਾਂ ਤੇ ਕਾਬੂ ਪਾ ਲੂੰਗਾ, ਨਹੀਂ ਹੋਣ ਲੱਗਾ। ਆਪਾਂ ਇਹਨਾਂ ਨੂੰ ਸਪਰੈਸ ਨਹੀਂ ਕਰਨਾ, ਆਪਾਂ ਜ਼ਬਰਦਸਤੀ ਨਹੀਂ ਕਰਨੀ, ਠੀਕ ਹੈ। ਆਪਾਂ ਜਿਵੇਂ ਜਿਵੇਂ ਅੱਗੇ ਵਧਾਂਗੇ ਅੰਦਰੋਂ ਰਸ ਆਊਗਾ, ਇਹਨਾਂ ਦਾ ਰਸ ਘਟੂਗਾ। ਜਿੰਨਾ ਚਿਰ ਅੰਦਰੋਂ ਰਸ ਨਹੀਂ ਆਊਗਾ, ਜੇ ਆਪਾਂ ਸੋਚੀਏ ਸਪਰੈਸ ਕਰਾਂਗੇ ਨਾ, ਉਨੀ ਜ਼ੋਰ ਦੇ ਨਾਲ ਦੂਜੇ ਪਾਸੇ ਜਾਣਗੇ। ਆਪਾਂ ਵੀਨ ਕਰਨਾ ਇਹਨਾਂ ਨੂੰ। ਮਹਾਰਾਜ ਜੀ ਕਿਹਾ ਕਰਦੇ ਸੀ, ਨੰਨਾ ਨਾ ਲੈ ਕੇ ਚੱਲੋ, ਤੁਸੀਂ ਇਹ ਦੇਖੋ ਕਿ ਕਰਨਾ ਕੀ ਹੈ। ਜਦੋਂ ਤੁਸੀਂ ਉਹਨੂੰ ਕਰੋਗੇ, ਔਰ ਮਹਾਰਾਜ ਜੀ ਉਦਾਹਰਨ ਦਿਆ ਕਰਦੇ ਸੀ ਛੋਟੀ ਬੱਚੀ ਦਾ। ਹੁਣ ਜਿਵੇਂ ਜਿਵੇਂ ਬੱਚੀ ਵੱਡੀ ਹੁੰਦੀ ਹੈ, ਮਾਂ-ਬਾਪ ਕਹਿਣ ਕਿ ਤੂੰ ਤਾਂ ਕਿਸੇ ਹੋਰ ਦੇ ਨਾਲ ਜਾ ਕੇ ਵਿਆਹ ਕਰਕੇ ਦੂਜੇ ਘਰ ਵਸਾਣਾ ਹੈ, ਤਾਂ ਮਾਂ-ਬਾਪ ਨੂੰ ਭੁੱਲਣਾ ਸ਼ੁਰੂ ਕਰ ਦੇ। ਕਦੇ ਕਰ ਸਕਦੀ ਹੈ, ਮਗਰ ਜਦੋਂ ਸ਼ਾਦੀ ਹੋ ਜਾਂਦੀ ਹੈ, ਪਤੀ ਦੇ ਨਾਲ ਰਿਸ਼ਤਾ ਜੁੜ ਜਾਂਦਾ ਹੈਗਾ, ਆਪਣੇ ਆਪ ਉਹਦਾ ਧਿਆਨ ਉਧਰ ਚਲੇ ਜਾਂਦਾ ਹੈਗਾ। ਉਸੇ ਤਰ੍ਹਾਂ ਪਹਿਲਾਂ ਜੋੜੋ, ਭਜਨ ਸਿਮਰਨ ਕਰਕੇ ਅੰਦਰੋਂ ਜੋੜੋ। ਜਿਵੇਂ ਜਿਵੇਂ ਅੰਦਰੋਂ ਜੁੜੂਗਾ ਨਾ, ਆਪਣੇ ਆਪ ਇਹਨਾਂ ਚੀਜ਼ਾਂ ਤੋਂ ਹਟਦਾ ਜਾਊਗਾ। ਅਸੀਂ ਇੱਕ ਤਰਫਾ ਹੋ ਜਾਂਦੇ ਹਾਂ, ਅਸੀਂ ਸੋਚਦੇ ਹਾਂ ਕਿ ਚਲੋ ਅੱਜ ਤੋਂ ਮੈਂ ਛੱਡਤਾ। ਐ ਨਹੀਂ ਹੁੰਦਾ ਬੇਟਾ। ਬੈਲੈਂਸ ਰੱਖੋ, ਔਰ ਬੈਲੈਂਸ ਰੱਖਦੇ ਹੋਏ ਭਜਨ ਸਿਮਰਨ ਕਰਕੇ ਅੰਦਰੋਂ ਜੋੜਦੇ ਜਾਓ। ਜਿਵੇਂ ਜਿਵੇਂ ਜੋੜੋਗੇ ਫਿਰ ਤਾਕਤ ਮਿਲੂਗੀ ਕਿ ਇਹਨਾਂ ਚੀਜ਼ਾਂ ਨੂੰ ਛੱਡ ਸਕੇ। ਬਾਬਾ ਜੀ ਤੁਹਾਡੀ ਬਹੁਤ ਦਇਆ ਹੈ ਪੂਰੇ ਪਰਿਵਾਰ ਤੇ। ਤੁਸੀਂ ਨਾਮਦਾਨ ਦੀ ਬਖਸ਼ਿਸ਼ ਕੀਤੀ, ਸ਼ਬਦ ਪੜ੍ਹਨ ਦਾ ਮੌਕਾ ਦਿੱਤਾ। ਅੱਜ ਕੁਐਸਚਨ ਆਨਸਰ ਦੀ ਵਾਰੀ ਆ ਗਈ। ਇੱਕ ਚੀਜ਼ ਹੈ, ਮੈਂ ਹੁਕਮ ਚ ਰਵਾਂ ਪੂਰੀ ਉਮਰ, ਮੇਰਾ ਪਰਿਵਾਰ ਵੀ ਸੇਵਾ ਤੇ ਸਿਮਰਨ। ਦੱਸੋ ਬਾਬਾ ਜੀ ਮੇਰਾ ਭਜਨ ਸਿਮਰਨ ਚ ਮਨ ਨਹੀਂ ਲੱਗਦਾ ਜੀ। ਮੈਂ ਬੈਠਦਾ ਆ ਅੱਧਾ ਕੁ ਘੰਟਾ, ਬਸ 15-20 ਮਿੰਟ ਤੋਂ ਬਾਅਦ ਜਾਂ ਨੀਂਦ ਆਣੀ ਸ਼ੁਰੂ ਹੋ ਜਾਂਦੀ ਹੈ ਜੀ। ਜਾਂ ਬੇਟਾ ਆਪਾਂ ਨੌਕਰੀ ਕਰਦੇ ਆਂ, ਕੰਮ ਕਾਜ ਤੇ ਜਾਂਦੇ ਆਂ, ਜੇ ਆਪਾਂ ਪੂਰਾ ਵਕਤ ਨਹੀਂ ਦੇਵਾਂਗੇ ਉਹ ਕੰਮ ਪੂਰਾ ਹੋਊਗਾ ਬੇਟਾ? ਬੱਚਾ ਪੜ੍ਹਾਈ ਤੇ ਜਾਂਦਾ ਹੈਗਾ, 5 ਮਿੰਟ ਉੱਥੇ ਹਾਜ਼ਰੀ ਲਾ ਕੇ ਆ ਜੇ, ਅੱਗੇ ਵਧੂਗਾ? ਹੁਣ ਬੇਟਾ ਹਰੇਕ ਚੀਜ਼ ਦਾ ਇੱਕ ਦਾਇਰਾ ਹੁੰਦਾ ਹੈਗਾ। ਹੁਣ ਕਿਹੜਾ ਕੰਮ ਹੈ ਜਿਹੜਾ ਧਿਆਨ ਔਰ ਵਕਤ ਤੋਂ ਬਗੈਰ ਆਪਾਂ ਪੂਰਾ ਕਰ ਸਕਦੇ ਹਾਂ? ਆਪਾਂ ਕਾਰਵਾਈ ਨਹੀਂ ਪਾਣੀ ਬੇਟਾ। ਭਜਨ ਸਿਮਰਨ ਕਰਾਂਗੇ ਤਾਂ ਸਾਨੂੰ ਤਾਕਤ ਮਿਲੂਗੀ,
ਕਿ ਆਪਾਂ ਜ਼ਿੰਮੇਵਾਰੀਆਂ ਪੂਰੀਆਂ ਕਰ ਸਕੀਏ। ਨਹੀਂ ਤਾਂ ਇਹ ਪੂਰੀਆਂ ਨਹੀਂ ਹੋਣੀਆਂ, ਆਪਾਂ ਬੋਝ ਦੇ ਨੀਚੇ ਦਬ ਕੇ ਰਹਿ ਜਾਾਂਗੇ। ਇਹ ਭਜਨ ਸਿਮਰਨ ਆਪਾਂ ਆਪਣੀ ਲੋੜ ਨੂੰ ਕਰਨਾ ਹੈ। ਜਿਵੇਂ ਰੋਟੀ ਨਹੀਂ ਖਾਵਾਂਗੇ ਤਾਂ ਕੀ ਹੋਊਗਾ, ਰਾਤ ਨੂੰ ਸੌਵਾਂਗੇ ਨਹੀਂ ਤਾਂ ਕੀ ਹੋਊਗਾ, ਰੋਜ਼ ਨਹਾਵਾਂਗੇ ਨਹੀਂ ਤਾਂ ਕੀ ਹੋਊਗਾ। ਆਪਾਂ ਕਿਉਂ ਇਹਨਾਂ ਨੂੰ ਇੰਨਾ ਜ਼ਰੂਰੀ ਸਮਝਦੇ ਹਾਂ? ਇਹਨਾਂ ਤੋਂ ਕਿਤੇ ਜ਼ਿਆਦਾ ਜ਼ਰੂਰੀ ਤੁਹਾਡਾ ਭਜਨ ਸਿਮਰਨ ਹੈ। ਇਹਨਾਂ ਚੀਜ਼ਾਂ ਦਾ ਤਾਲੁਕ ਜਿਸਮ ਦੇ ਨਾਲ ਹੈ, ਭਜਨ ਸਿਮਰਨ ਦਾ ਤਾਲੁਕ ਤੁਹਾਡੀ ਆਤਮਾ ਦੇ ਨਾਲ ਹੈ। ਆਤਮਾ ਨੂੰ ਖੁਰਾਕ ਨਹੀਂ ਚਾਹੀਦੀ। ਬਾਬਾ ਜੀ ਮੈਂ ਆਪਣੇ ਪੇਰੈਂਟਸ ਦੇ ਨਾਲ ਬਹੁਤ ਬਹਿਸਬਾਜ਼ੀ ਕਰਦਾ ਜੀ। ਮੈਂ ਮੰਮਾ ਨੂੰ ਵੀ ਬਹੁਤ ਪਿਆਰ ਕਰਦਾ, ਪਰ ਉਹ ਮੈਨੂੰ ਵੀ ਬਹੁਤ ਪਿਆਰ ਕਰਦੇ, ਫਿਰ ਵੀ ਮੈਂ ਉਹਨਾਂ ਨਾਲ ਬਹਿਸਬਾਜ਼ੀ ਕਰਦਾ ਜੀ। ਕਿਉਂ? ਪਤਾ ਨਹੀਂ ਬਾਬਾ ਜੀ। ਆਪਾਂ ਨਹੀਂ ਕਿ ਆਪਾਂ ਸੋਚਦੇ ਹਾਂ ਕਿ ਉਹ ਸਾਡਾ ਮਾਰਾ ਚਾਹੁੰਦੇ ਆ। ਬੇਟਾ ਦੇਖੋ, ਇਹ ਠੀਕ ਹੈਗਾ ਕਿ ਤੁਹਾਡਾ ਸੋਚ ਦਾ ਫਰਕ ਹੋ ਸਕਦਾ ਹੈਗਾ। ਜਿਸ ਮਾਹੌਲ ਵਿੱਚ ਉਹ ਪਲੇ ਹੈ ਜਾਂ ਜੋ ਪਹਿਲਾਂ ਸੰਸਕਾਰ ਉਹਨਾਂ ਦੇ ਹੈਗੇ ਤੁਹਾਡੇ ਅਲੱਗ ਹੋ ਸਕਦੇ ਆ। ਮਗਰ ਇਹ ਤਾਂ ਨਾ ਸੋਚੋ ਕਿ ਤੁਹਾਡਾ ਮਾਰਾ ਸੋਚਦੇ ਹੈ। ਪਿਆਰ ਦੇ ਨਾਲ ਬਹਿ ਕੇ ਗੱਲ ਕਰੋ। ਜ਼ਰੂਰੀ ਤਾਂ ਨਹੀਂ ਕਿ ਆਪਾਂ ਬਹਿਸਬਾਜ਼ੀ ਕਰੀਏ ਜਾਂ ਗਲੇ ਸ਼ਿਕਵੇ ਕਰੀਏ। ਉਹਨਾਂ ਦੀ ਸੋਚ ਸੁਣੋ, ਧਿਆਨ ਦਿਓ। ਉਹ ਜੋ ਵੀ ਆਪਾਂ ਨੂੰ ਸਲਾਹ ਦਿੰਦੇ ਆ ਪਿਆਰ ਕਰਕੇ ਹੀ ਦਿੰਦੇ ਆ ਬੇਟਾ। ਸੋ ਇਸ ਕਰਕੇ ਸੁਣੋ ਤਾਂ ਸਹੀ ਨਾ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੋ। ਇਹ ਠੀਕ ਹੈ, ਫਿਰ ਤੁਸੀਂ ਜੋ ਤੁਹਾਨੂੰ ਠੀਕ ਲੱਗਦਾ ਹੈ ਕਰੋ, ਮਗਰ ਇੱਕ ਵਾਰੀ ਸਮਝੋ ਤਾਂ ਸਹੀ ਕਿ ਉਹ ਕਿੱਥੋਂ ਆਏ। ਬਾਬਾ ਜੀ ਮੈਨੂੰ ਆਪਣਾ ਚੰਗਾ ਸੇਵਾਦਾਰ ਬਣਨ ਦੀ ਫਲ ਬਖਸ਼ਣਾ ਜੀ। ਮੈਂ ਚੰਗਾ ਬੇਟਾ, ਚੰਗਾ ਭਰਾ ਤੇ ਚੰਗਾ ਪਤੀ ਵੀ ਬਣਾ ਜੀ, ਤੇ ਆਪਣੇ ਭਾਣੇ 'ਚ ਰਹਿਣ ਦਾ ਫਲ ਬਖਸ਼ਣਾ ਬਾਬਾ ਜੀ। ਬਾਬਾ ਜੀ ਜਦੋਂ ਕੋਈ ਪਹੁੰਚਿਆ ਗੁਰੂ ਆਪਣੀ ਰੂਹ ਨੂੰ ਅੰਤਿਮ ਸਮੇਂ 'ਚ ਲੈ ਕੇ ਜਾਂਦਾ, ਤੇ ਅਗਰ ਉਹ ਰੂਹ ਦੀ ਅੰਤਿਮ ਸਮੇਂ ਵਿੱਚ ਕੋਈ ਇੱਛਾ ਆ ਜਾਵੇ ਕਿ ਉਹ ਵਾਪਿਸ ਆਏਗੀ ਦੁਨੀਆ ਵਿੱਚ ਆਪਣੀ ਇੱਛਾ ਪੂਰੀ ਕਰਨ ਲਈ। ਬੇਟਾ ਡਿਪੈਂਡ ਕਰਦਾ ਹੈ। ਜੇ ਤਾਂ ਬਹੁਤ ਗਹਿਰੀ ਇੱਛਾ ਹੈ ਫਿਰ ਤਾਂ ਵਾਪਸ ਆਉਣਾ ਪਊਗਾ, ਤੇ ਜੇ ਇੱਛਾ ਇੰਨੀ ਗਹਿਰੀ ਨਹੀਂ ਹੈ ਤਾਂ ਉਹ ਕਿਸੇ ਨਾ ਕਿਸੇ ਕਰਮ ਦੇ ਜ਼ਰੀਏ ਉਹਨੂੰ ਪੂਰਾ ਕਰਕੇ ਫਿਰ ਲੈ ਜਾਓ। ਬਖਸ਼ੋ ਬਾਬਾ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਆ ਜੀ, ਪਰਮਾਤਮਾ ਤੇ ਚੱਲਦੇ ਆ, ਉਹਨੂੰ ਘੁਮਾਉਂਦੇ ਆ, ਬੜੀਆਂ ਦਿੱਕਤਾਂ ਆਉਂਦੀਆਂ ਨੇ ਜੀ। ਸਾਡੇ ਰਿਸ਼ਤੇਦਾਰ ਸਾਥ ਸੰਬੰਧੀ ਸਾਥ ਛੱਡ ਜਾਂਦੇ ਨੇ ਸਾਡਾ, ਤੇ ਉਹ ਟਾਈਮ ਅਸੀਂ ਕੀ ਕਰੀਏ ਜੀ? ਬੇਟਾ ਆਪਾਂ ਕੱਲੇ ਆਏ हैं ਔਰ ਕੱਲੇ ਜਾਣਾ ਹੈ। ਇਹ ਸਾਡਾ ਭਰਮ ਹੈ ਕਿ ਦੁਨੀਆ 'ਚ ਕੋਈ ਸਾਥ ਨਿਭਾਊਗਾ। ਨਿਭਾਣਾ ਸਿਰਫ ਉਹਨੇ, ਹੋਰ ਨਹੀਂ ਕਿਸੇ ਨੇ ਨਿਭਾਉਣਾ। ਬਾਕੀ ਗਰਜ਼ਾਂ ਦੇ ਰਿਸ਼ਤੇ ਹੈ। ਗਰਜ਼ ਹੋਊਗੀ ਨਾਲ ਚੱਲਣਗੇ, ਗਰਜ਼ ਨਹੀਂ ਗਈ ਬੇਟਾ ਬਾਪ ਨੂੰ ਨਹੀਂ ਪਹਿਚਾਣਦਾ। ਸੋ ਇਸ ਕਰਕੇ ਹਿੰਮਤ ਨਹੀਂ ਛੱਡਣੀ। ਆਪਾਂ ਜਿੰਨਾ ਆਪਾਂ ਦੂਜਿਆਂ ਵਾਸਤੇ ਕਰ ਸਕਦੇ ਹਾਂ ਜ਼ਰੂਰ ਕਰਨਾ ਹੈ। ਆਪਾਂ ਜ਼ਿੰਮੇਵਾਰੀਆਂ ਨਿਭਾਉਣੀਆਂ। ਬਾਕੀ ਕੋਈ ਸਲਾਹੁੰਦਾ ਹੈ ਨਹੀਂ ਸਲਾਹੁੰਦਾ, ਮੰਨਦਾ ਹੈ ਨਹੀਂ ਮੰਨਦਾ, ਆਪਾਂ ਕੀ ਲੈਣਾ ਹੈ? ਆਪਾਂ ਤਾਂ ਉਸ ਤੋਂ ਲੈਣਾ, ਉਹਦੇ ਨਾਲ ਰਿਸ਼ਤਾ ਜੋੜ। ਠੀਕ ਹੈ। ਦੂਜਾ ਕੁਐਸਚਨ ਆ ਜੀ, ਜਿੱਦਾਂ ਹੁਣ ਕਰਮਕਾਂਡ ਜਾਂ ਜੀਵ ਹੱਤਿਆ ਕਰਦੇ ਆ ਜੀ, ਉਹ ਸਾਨੂੰ ਵਿਸ਼ਵਾਸ ਰੱਖਣਾ ਚਾਹੀਦਾ ਜੀ। ਜਿੱਦਾਂ ਹੁਣ ਮਾਂ ਪਿਓ ਨੇ ਸਾਡੇ, ਹਾਂ, ਤੇ ਉਹ ਕਰਦੇ ਨੇ ਜੀ, ਪਰ ਅਸੀਂ ਉਹ ਰਾਹ ਤੇ ਨਹੀਂ ਚੱਲਦੇ। ਨਹੀਂ ਬੇਟਾ, ਉਹ ਭਾਵੇਂ ਜੋ ਮਰਜ਼ੀ ਕਰਨ, ਜੋ ਹਾਂ ਸਾਨੂੰ ਕਹਿੰਦੇ ਨੇ ਜੀ ਤੁਸੀਂ ਸਾਡੇ ਨਾਲ ਕਿਉਂ ਨਹੀਂ ਚੱਲਦੇ ਜੀ? ਨਹੀਂ, ਆਪਾਂ ਨਹੀਂ ਕਰਨਾ ਬੇਟਾ। ਦੇਖੋ, ਕਿਸੇ ਦੀ ਹੱਤਿਆ ਕਰਨਾ, ਕਿਸੇ ਨੂੰ ਦੁੱਖ ਤਕਲੀਫ ਦੇ ਕੇ ਆਪਾਂ ਆਪਣੇ ਸੁੱਖ ਦੀ ਨਹੀਂ ਰੱਖ ਸਕਦੇ। ਨਹੀਂ ਜੀ, ਆਪਾਂ ਉਹ ਸਮਝਦੇ ਹਾਂ ਜੀ ਗੱਲ। ਹਾਂ, ਸੋ ਇਸ ਕਰਕੇ ਬੇਟਾ ਬਹਿਸ ਨਾ ਕਰੋ ਉਹਨਾਂ ਨਾਲ, ਠੀਕ ਹੈ ਨਾ? ਉਹ ਭਾਵੇਂ ਜੋ ਮਰਜ਼ੀ ਕਰਨ, ਤੁਸੀਂ ਕਹੋ ਜੀ ਮੈਨੂੰ ਨਹੀਂ ਭਾਂਦਾ ਹੈ, ਤੁਸੀਂ ਨਾ ਕਰੋ। ਉਹਨਾਂ ਨੂੰ ਨਾ ਕੁਛ ਕਹੋ, ਪਰ ਤੁਸੀਂ ਨਾ ਕਰੋ। ਬਾਬਾ ਜੀ ਸਾਥ ਨਾ ਛੱਡਿਓ ਜੀ। ਸਾਥ ਸੁਣੀ ਜੀ। ਬਾਬਾ ਜੀ ਜਿਵੇਂ ਆਪਾਂ ਇੱਥੇ ਡੇਰੇ ਆਉਂਦੇ ਆ, ਤੁਸੀਂ ਲੈ ਕੇ ਆਉਂਦੇ ਹੋ, ਸਾਨੂੰ ਰੋਜ਼ ਤੁਸੀਂ ਦਰਸ਼ਨ ਦਿੰਦੇ ਹੋ। ਸੱਚੇ ਪਾਤਸ਼ਾਹ ਦਿਲ ਤੇ ਕਰਦਾ ਨਾ ਜਦੋਂ ਆਪਾਂ ਘਰ ਵੀ ਭਜਨ ਤੇ ਬੈਠੀਏ ਤੇ ਤੁਹਾਡੇ ਸਾਨੂੰ ਰੋਜ਼ ਦਰਸ਼ਨ ਹੋ। ਦਿਲ ਤਾਂ ਆਪਣਾ ਬਹੁਤ ਕੁਝ ਕਰਦਾ ਬੀਬਾ। ਹੁਣ ਸਾਰਾ ਕੁਝ ਤਾਂ ਨਹੀਂ, ਦਿਲ ਤਾਂ ਕਰਦਾ ਕਿ ਜਹਾਜ਼ਾਂ ਦੀ ਰੋਜ਼ ਸੈਰ ਕਰੀਏ। ਐਸਾ ਦੀ ਗੱਲ ਨਹੀਂ ਬਾਬਾ ਜੀ, ਸਿਰਫ ਤੁਹਾਡੇ ਦਰਸ਼ਨ। ਬੱਚੇ ਕਹਿ ਦਿੰਦੇ ਆ ਜਿੱਦਣ ਸਿਰਫ ਰਹਿ ਜੂਗਾ ਦਰਸ਼ਨ, ਫਿਰ ਜ਼ਰੂਰ ਹੋਣਗੇ। ਇਸ ਵਕਤ ਨਹੀਂ ਹਲੇ ਸਿਰਫ ਹੋਇਆ। ਮਰਜ਼ੀ ਏ ਤੇਰੀ ਸੋਹਣਿਆ, ਸਾਡਾ ਤੇ ਕੋਈ ਜ਼ੋਰ ਨਾ। ਪਾ ਦੇ ਤੂੰ ਖੈਰ ਦੀਦਾਰ ਦੀ, ਖਾਲੀ ਤੋਂ ਸਾਨੂੰ ਮੋੜਨਾ। ਦੀਨ ਦਿਆਲ ਦਇਆ ਕਰੋ। ਇੱਕ ਬਾਬਾ ਜੀ ਮੇਰੀ ਖਾਸ਼ ਹੈ, ਜਦੋਂ ਅਖੀਰ ਆਵੇ, ਸਿਮਰਨ ਚੱਲੇ
ਔਰ ਅੱਖਾਂ ਦੇ ਵਿੱਚ ਤੁਹਾਡਾ ਸਰੂਪ ਹੋਵੇ, ਤਾਂ ਕਿ ਸਿੱਧੇ ਮਹਾਰਾਜ ਜੀ ਦੀ ਗੋਦੀ ਦੇ ਵਿੱਚ ਚਲੇ ਜਾਈਏ। ਬੇਟਾ ਮਾਲਿਕ ਹਰੇਕ ਨੂੰ ਲੈਣ ਵਾਸਤੇ ਆਊਗਾ, ਹਰੇਕ ਨੂੰ, ਠੀਕ ਹੈ ਨਾ। ਭਾਵੇਂ ਆਪਾਂ ਨਾਮ ਲਿੱਤਾ ਹੋਵੇ ਨਾ ਲਿੱਤਾ ਹੋਵੇ, ਮਗਰ ਫਰਕ ਪੈਂਦਾ ਹੈ ਪਹਿਚਾਣ ਦਾ। ਜਿਹਨੇ ਤਾਂ ਜਿੰਦੇ ਜੀ ਰਿਸ਼ਤੇ ਜੋੜ ਲਿਆ ਉਹ ਤਾਂ ਪਹਿਚਾਣ ਕਰ ਲੂਗਾ, ਜਿਹਨੇ ਰਿਸ਼ਤਾ ਹੀ ਨਹੀਂ ਜੋੜਿਆ ਉਹ ਕਿੱਥੋਂ ਪਹਿਚਾਣ ਕਰੂਗਾ ਬੇਟਾ। ਇੰਨਾ ਹੀ ਫਰਕ ਹੈ। ਸੋ ਇਸੇ ਕਰਕੇ ਜੇ ਆਪਾਂ ਜਿੰਦੇ ਜੀ ਰਿਸ਼ਤਾ ਜੋੜ ਲਈਏ ਨਾ, ਫਿਰ ਸਾਨੂੰ ਸੋਚਣ ਦੀ ਲੋੜ ਹੀ ਨਹੀਂ। ਜੇ ਸਾਡੇ ਵੱਸ ਹੋਵੇ ਨਾ, ਇੱਕ ਦਿਨ ਵੀ ਨਾ ਲਾਈਏ ਤੁਹਾਡੇ ਨਾਲ ਰਿਸ਼ਤਾ ਜੋੜਨ ਵਾਸਤੇ, ਪਰ ਅਸੀਂ ਬੇਵਸੇ ਆ। ਐਵੇਂ ਬੇਵਸੇ ਆ, ਨਹੀਂ ਬੇਵਸੇ ਆ, ਉਹ ਸੱਚੀ ਬਹੁਤ ਬੇਵਸੇ ਆ। ਜੋ ਆਪਣੇ ਵੱਸ ਹੈ ਉਹਨਾਂ ਤਾਂ ਕਰ ਲਈਏ। ਦਇਆ ਕਰ ਦੋ ਨਾ ਫਿਰ। ਕਰੋ, ਬਾਬਾ ਕਰੇ। ਤੁਸੀਂ ਕਰਨੀ ਹੈ। ਨਹੀਂ ਮੈਂ ਨਹੀਂ ਕਰਨੀ। ਨਹੀਂ ਐਸਾ ਨਹੀਂ ਕਰੋ। ਨਹੀਂ ਮੈਂ ਨਹੀਂ ਕਰਨਾ। ਨਹੀਂ ਐਸਾ ਨਹੀਂ ਕਰੋ। ਨਹੀਂ ਐਸਾ ਨਹੀਂ ਕਰੋ, ਤੁਸੀਂ ਕਰਨੀ ਹੈ। ਰਾਧਾ ਦਇਆ ਮੇਰ ਕਰਿਓ, ਪਰਿਵਾਰ ਤੇ ਮੇਰ ਭਰਿਆ ਰੱਖਿਓ। ਰਾਧਾ ਸਿੰਘ ਬਾਬਾ ਜੀ, ਜਿਵੇਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਜਾਂ ਕਿਸੇ ਵੀ ਚੀਜ਼ ਤੇ ਆਪਾਂ ਟਾਈਮ ਸਪੈਂਡ ਕਰਦੇ ਹਾਂ, ਤਾਂ ਆਪਾਂ ਨੂੰ ਉਸ ਚੀਜ਼ ਨਾਲ ਅਟੈਚਮੈਂਟ ਹੋ ਜਾਂਦੀ ਹੈ, ਅਤੇ ਉਸ ਟਾਈਮ ਆਪਾਂ ਜੋ ਵੀ ਆਪਣੇ ਵਿਵੇਕ ਨਾਲ ਡਿਸੀਜ਼ਨ ਲੈਂਦੇ ਹਾਂ ਤਾਂ ਉਸ ਟਾਈਮ ਆਪਾਂ ਬਹੁਤ ਖੁਸ਼ ਹੁੰਦੇ ਹਾਂ। ਬਟ ਅਗਰ ਕੁਛ ਟਾਈਮ ਬਾਅਦ ਅਗਰ ਆਪਾਂ ਉਹ ਚੀਜ਼ ਨਹੀਂ ਕਰ ਪਾਉਂਦੇ ਜਾਂ ਉਹ ਚੀਜ਼ ਦੂਰ ਹੋ ਜਾਏ, ਤਾਂ ਆਪਾਂ ਨੂੰ ਉਹੀ ਚੀਜ਼ ਜੋ ਪਹਿਲਾਂ ਖੁਸ਼ੀ ਮਿਲਦੀ ਸੀ ਜਾਂ ਅਟੈਚਮੈਂਟ ਜਾਂ ਭਾਵੇਂ ਕਿਸੇ ਜਗ੍ਹਾ ਨਾਲ ਹੋ, ਤਾਂ ਉਹੀ ਚੀਜ਼ ਬਾਅਦ ਵਿੱਚ ਉਨਾ ਦੁੱਖ ਵੀ ਮਿਲਦਾ ਹੈ। ਤਾਂ ਇਸ ਚੀਜ਼ ਤੋਂ ਸੋਲਿਊਸ਼ਨ ਕਿੱਦਾਂ? ਬੇਟਾ ਇਸੇ ਕਰਕੇ ਤਾਂ ਆਪਾਂ ਨੂੰ ਰੋਜ਼ ਸਰਸੰਗ ਵਿੱਚ ਦੱਸਿਆ ਜਾਂਦਾ ਹੈ ਕਿ ਮਾਲਕ ਦੇ ਨਾਲ ਜੁੜੋ। ਇਹ ਬਾਕੀ ਸਭ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਰਿਸ਼ਤੇ ਟੁੱਟਦੇ ਔਰ ਜੁੜਦੇ ਰਹਿਣਗੇ। ਉਹੀ ਇੱਕ ਰਿਸ਼ਤਾ ਹੈ ਜਿਹੜਾ ਨਿਭ ਸਕਦਾ, ਠੀਕ ਹੈ ਨਾ। ਉਸ ਚੀਜ਼ ਦੇ ਨਾਲ ਜੁੜੀਏ ਜਿਹੜੀ ਨਿਭੇ। ਜਿਹਨੇ ਨਿਭਣਾ ਹੀ ਨਹੀਂਗਾ, ਉਹਨਾਂ ਚੀਜ਼ਾਂ ਦੇ ਨਾਲ ਆਉਣ ਵਕਤ ਖੁਸ਼ੀ ਦੇਣਗੀਆਂ, ਜਾਣ ਵਕਤ ਦੁੱਖ ਦੇਣਗੀਆਂ। ਇਹ ਰਿਸ਼ਤਾ ਹੀ ਹੈ ਮਾਲਕ ਦਾ ਇੱਕ ਜਿਹੜਾ ਨਿਭ ਸਕਦਾ। ਸੋ ਜੇ ਆਪਾਂ ਸਿਆਣਪ ਕਰਕੇ ਸ਼ੁਰੂ ਤੋਂ ਹੀ ਉਸ ਰਿਸ਼ਤੇ ਨੂੰ ਯਾਦ ਰੱਖਾਂਗੇ, ਉਹਦੇ ਨਾਲ ਜੁੜਾਂਗੇ, ਤਾਂ ਹੀ ਬਖਸ਼ਿਸ਼ ਹੋਊਗੀ ਬੇਟਾ। ਤੁਸੀਂ ਬਾਬਾ ਜੀ ਸਭ ਕੁਝ ਦਿੱਤਾ, ਬਹੁਤ ਵਧੀਆ ਪੇਰੈਂਟਸ ਦਿੱਤੇ, ਮੇਰੇ ਮਾਂ ਬਾਪ ਨੂੰ ਹਮੇਸ਼ਾ ਖੁਸ਼ ਰੱਖਣਾ। ਹਜੂਰ, ਇੱਕ ਰੂਹ ਆਪਣੇ ਪ੍ਰੀਤਮ ਨਾਲ ਗੱਲ ਕਰਦੀ ਹੈ, ਇਹ ਗੁਨਾਹ? ਬੇਟਾ ਗੁਨਾਹ ਤਾਂ ਕੁਛ ਵੀ ਨਹੀਂ, ਮਗਰ ਸਵਾਲ ਤਾਂ ਪੈਦਾ ਇਹ ਹੁੰਦਾ ਕਿ ਗੱਲ ਕੀ ਕਰਨੀ ਹੈ ਆਪਾਂ, ਠੀਕ ਹੈ ਨਾ। ਹੁਣ ਬਥੇਰੇ ਉਮਰਾਂ ਨਿਕਲ ਗਈਆਂ ਗੱਲਾਂ ਕਰਦੇ ਹੋਏ ਜੀ। ਹੁਣ ਕਰਨੀ ਦਾ ਵਕਤ ਹੈ ਬੇਟਾ। ਸਾਰੀ ਉਮਰ ਗੱਲਾਂ 'ਚ ਗੁਜ਼ਰ ਜਾਂਦੀ ਹੈ ਆਪਣੀ ਜੀ। ਸਾਰੀ ਉਮਰ ਜੇ ਬੱਚਾ ਪਲੈਨਿੰਗ ਕਰਦਾ ਰਵੇ ਕਿ ਮੈਂ ਆਹ ਕਰਨਾ ਕਰੇ ਨਾ, ਤਾਂ ਫਿਰ ਕੀ ਫਾਇਦਾ ਹੋਇਆ ਉਸ ਗੱਲ ਦਾ। ਹੁਣ ਆਪਾਂ ਬੇਟਾ ਇਸ ਮੁਕਾਮ ਤੇ ਪਹੁੰਚ ਗਏ ਹਾਂ ਕਿ ਬਜਾਏ ਇਹਦੇ ਕਿ ਆਪਾਂ ਅਰਦਾਸਾਂ ਜਾਂ ਬੇਨਤੀਆਂ ਕਰੀਏ ਜੀ, ਹੁਣ ਕਰਨੀ ਵਿੱਚ ਜ਼ਾਹਿਰ ਕਰੀਏ। ਥੋੜਾ ਜਿਹਾ ਦੱਸੋਗੇ? ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਹੀ ਮੇਰੀ ਓਟ, ਤੂੰ ਹੀ ਮੇਰਾ ਮਾਣ। ਨਹੀਂ, ਕਿਰਪਾ ਬੇਟਾ ਕਿਵੇਂ ਹੋਊਗੀ? ਵੱਡੇ ਮਹਾਰਾਜ ਜੀ ਕਿਹਾ ਕਰਦੇ ਸਨ, ਡਾਕਟਰ ਜੌਨਸਨ ਸੀਗਾ ਜੀ, ਉਹਨਾਂ ਦੇ ਵਕਤ, ਤਾਂ ਉਹਨੇ ਪੁੱਛਿਆ ਸੀ ਕਿ ਪਰਮਾਰਥ ਵਿੱਚ ਸਭ ਤੋਂ ਜ਼ਰੂਰੀ ਕੀ ਚੀਜ਼ ਹੈ? ਉਹਨਾਂ ਨੇ ਕਿਹਾ ਪਿਆਰ। ਉਹ ਕਹਿੰਦਾ ਮੈਨੂੰ ਕਿੱਥੋਂ ਮਿਲੂਗਾ? ਕਹਿੰਦੇ ਮੈਂ ਦਿੰਦਾ। ਉਹ ਕਹਿੰਦਾ ਜੀ ਮੈਨੂੰ ਵੀ ਦੇ ਦਿਓ। ਫਿਰ ਉਹਨਾਂ ਨੇ ਸਮਝਾਇਆ ਕਿ ਜਿਵੇਂ ਆਪਾਂ ਬਾਹਰ ਜਾ ਕੇ ਮਿਹਨਤ ਕਰਦੇ ਹਾਂ, ਉਹਦੇ ਏਵਜ਼ ਵਿੱਚ ਆਪਾਂ ਨੂੰ ਤਨਖਾਹ ਮਿਲਦੀ ਹੈ ਜੀ, ਉਸੇ ਤਰ੍ਹਾਂ ਜੇ ਤੁਸੀਂ ਮੇਰਾ ਕੰਮ ਕਰੋਗੇ, ਮੇਰਾ ਕੰਮ ਕਿਹੜਾ ਹੈ? ਭਜਨ ਸਿਮਰਨ ਜੀ, ਤਾਂ ਉਹਦੇ ਏਵਜ਼ ਵਿੱਚ ਤੁਹਾਨੂੰ ਪਿਆਰ ਮਿਲੂਗਾ। ਸੋ ਉਹ ਤਾਂ ਦੇਊਗਾ, ਮਗਰ ਆਪਾਂ ਤਾਂ ਕਦਰ ਕਰੀਏ ਨਾ ਜੀ। ਮਾਂ-ਬਾਪ ਨੇ ਕੁਛ ਨਾਲ ਤਾਂ ਨਹੀਂ ਲੈ ਕੇ ਜਾਣਾ, ਬੱਚਿਆਂ ਨੂੰ ਵੀ ਦੇ ਕੇ ਜਾਣਾ। ਜਿਹੜਾ ਬੱਚਾ ਕਦਰ ਕਰਦਾ ਉਹਨੂੰ ਛੇਤੀ ਦੇ ਦਿੰਦੇ ਆ, ਜਿਹੜਾ ਕਦਰ ਨਹੀਂ ਕਰਦਾ ਹੱਥ ਖਿੱਚ ਕੇ ਰੱਖਦੇ ਆ ਕਿਤੇ ਬਰਬਾਦ ਕਰਕੇ ਨਾ ਬਹਿ ਜਾਏ। ਸਾਈਂ ਅੱਜ ਤਾਂ ਦੀਦਾਰ ਰੱਜ ਕੇ ਕਰ ਲੈਣ ਦੋ, ਰੱਜ ਕੇ। ਦੀਦਾਰ ਵੀ ਆਪਾਂ ਬੇਟਾ ਅੰਦਰ ਕਰਨੇ ਆ, ਬਾਹਰ नहीं। राजस्वामी बाबा जी मेरी इतनी औकात तो नहीं है मैं आपसे कोई प्रश्न कर सकूं, लेकिन एक कन्फ्यूजन है मुझे। कन्फ्यूजन ये है कि हम आत्मा की आवाज़ और मन की आवाज़ को डिफरेंशिएट कैसे कर सकते हैं? बेटा इस वक्त ना मन हावी हुआ है, जो भी हम देख रहे हैं, जो भी कर रहे हैं, उस नज़रिए से कर रहे हैं। अभी हम उस लायक नहीं बने कि हम आत्मा की आवाज़ को, उसका एहसास हम कर सकें। तो जब तक हम इस फिजिकल बॉडी में हैं ना, इस शारीरिक बंधनों में हैं जी बाबा जी, तो हमें उसका सिर्फ अंदाज़ा रहेगा, असल की पहचान नहीं होगी।
तो भजन सिमरन इसीलिए दिया गया है कि हम इससे ऊपर उठ के हम उस रूहानियत के दायरे में आ सकें। जब रूहानियत के दायरे में पहुंचेंगे ना, तब हमें उस असल आत्मा की आवाज़ सुनाई देगी। तो जब तक मन से आज़ादी नहीं होगी तो मन के दायरे में रहेंगे बेटा। जी। और सर कन्फ्यूजन ये है कि जैसे लोग सत्संगी भी हैं और नॉन सत्संगी भी हैं, तो ये लोग एक दूसरे से जेलसनेस क्यों करते हैं सर? कुछ सत्संगी लोग भी हैं जो... नहीं बेटा, देखो, सत्संगी बनने के साथ कोई संत नहीं बन जाता। नाम लेकर तो हम सिर्फ अपनी एक इच्छा सामने रख रहे हैं कि मैंने अपने जीवन को सुधारना है, मगर जब तक उस रास्ते के ऊपर नहीं चलेंगे, भजन सिमरन नहीं करेंगे, ये तो जैसे बच्चे को स्कूल में दाखला दिला दिया ना जी, तो अच्छे स्कूल में दाखला दिलाने के साथ तो फर्स्ट डिवीजन नहीं आ जाएगी ना, उसको आगे पढ़ाई भी करनी पड़ेगी जी। तो वैसे ही नाम लेकर तो हमने दाखला लिया है जी, अब हमें पढ़ाई करनी पड़ेगी, उस रास्ते पे चलना पड़ेगा जी, तभी जाके पास होंगे ना। जी बाबा जी। बाबा जी थोड़ी बड़ी दया है, बहुत कृपा है थोड़ी, सब कुछ ठीक है। मैं बहुत टाइम परमात्मा की कृपा च लगी रही, सिमरन भजन च धुन शब्द सुनाई देंदी है मैनू, थोड़ी एकांत च बैठी हूँ। इस टाइम सब कुछ होंदे होए मैं बड़ी उदास रहनी हाँ। बेटा उदासी तो चंगी है, उदास होवांगे तो बेटा मन च विरह होगी, ਆਪਾਂ मालिक की भगती करांगे। जे सारा दिन खुश रवांगे, दुनिया विच फसे रवांगे तो कित्थों विरह आऊगा बेटा, कित्थे ਆਪਾਂ मेहनत करांगे। तुसी दया करो सच्चे। कोई ਤੁਸੀਂ ਆਪਾਂ ਤਾਂ ਇਹਨੂੰ बेटा चैनलाइज करना है, जे ਆਪਾਂ ਇਹ ਲੈ ਕੇ ਆਪਾਂ ਮਾਲਕ ਦੀ ਭਗਤੀ ਵਿੱਚ ਜੋੜਾਂਗੇ ਸਗੋਂ ਹੋਰ ਬਖਸ਼ਿਸ਼ ਹੋਊਗੀ। ਪਰਿਵਾਰ ਸਾਰਾ ਮੇਰਾ ਮੈਨੂੰ ਸਮਝਾਉਂਦੇ ਆ ਵੀ ਤੁਸੀਂ ਕਿਉਂ ਨਹੀਂ ਠੀਕ ਰਹਿੰਦੇ, ਮੈਂ ਹਰ ਵਕਤ ਉਦਾਸ, ਮੈਨੂੰ ਕੁਝ ਨਹੀਂ ਚੰਗਾ ਲੱਗਦਾ। ਬਸ ਜਦੋਂ ਇਹੋ ਜਿਹਾ ਵਕਤ ਆਵੇ ਬਸ ਭਜਨ ਸਿਮਰਨ ਚ ਬਹਿ ਜਾਓ ਬੇਟਾ। ਮੈਂ 10 ਮਿੰਟ ਵੀ ਮੈਨੂੰ ਮਿਲਦੇ ਸੀ ਮੈਂ ਬੈਠ ਜਾਂਦੀ ਸੀ। ਚੰਗੀ ਗੱਲ ਹੈ ਬੇਟਾ, ਪਰ ਚੰਗੀ ਇਸ ਟਾਈਮ ਮੈਨੂੰ ਥੋੜਾ ਤੁਸੀਂ ਆਪ ਕਿਰਪਾ ਕਰੋ। ਨਹੀਂ ਆਪਾਂ ਨਹੀਂ ਫਿਕਰ, ਮੇਰੀ ਇਹਨਾਂ ਸੋਚਾਂ ਚ ਨਾ ਪਾਓ ਤੁਸੀਂ। डुबदी नहीं अनु पार लगाओ। कोई स्वामी बाबा जी जैसे हम कोई भी काम करते हैं या कुछ भी करते हैं, मन में आता है कि ये सही है और ये गलत है। जब सही चूज करते हैं तो बहुत अच्छा लगता है, लेकिन जब गलत चूज करते हैं या कुछ गलत काम हो जाता है या किसी के साथ अनजाने में बुरा हो जाता है तो वो चीज़ दिमाग को, माइंड को बहुत ज़्यादा तंग करती है, चाहे भजन पे बैठो या रात को सोते टाइम भी। तो उस सिचुएशन में मतलब हम ऐसा क्या करें कि हम गलत करें ही ना किसी के साथ। बेटा देखो, मालिक ने विवेक की ताकत दी है। इंसान जल्दबाजी करता है, सोच के कदम नहीं उठाता बेटा, जल्दबाजी में ये गलतियां हो जाती हैं, ठीक है ना। जानकर कुछ ना करें और कोशिश करें कि जो भी कदम उठाना है सोच विचार के उठाएं बेटा। उसके बाद नतीजा तो इंसान के हाथ में नहीं है बेटा, तो उसके बाद आगे चलें। आप जानकर किसी को दुख मत दें, किसी का माड़ा मत सोचें, मगर जिंदगी के रास्ते में अगर किसी को चोट पहुंच जाती है या कुछ हो जाता है तो फिर बेटा किस्मत समझ के आगे बढ़ें। बाबा जी जैसे ध्यान तो हमारे बस की बात ही नहीं है, आप जैसे कहते हैं, जब यहाँ पे फोकस करके बैठते हैं तो सिर थोड़ा भारी हो जाता है, सिर में दर्द शुरू हो जाता है। बेटा सिर भारी तब होगा अगर आप आंखों को अंदर की तरफ मोड़ेंगे। यहाँ इन आंखों का ताल्लुक नहीं है, आंखों को तो सिर्फ बंद करना है, ख्याल को यहाँ टिकाना है। हम कई बार जोर लगाते हैं या आंखों के साथ देखने की कोशिश करते हैं, तब प्रेशर पड़ता है बेटा। आपने तो बड़े आराम से बैठकर ना सिमरन शुरू करके बस जाने देना है, बाकी सब कुछ अपने आप होगा। आपके जोर लगाने से कोई जल्दी नहीं होगा। बाबा जी इतने बड़े हो गए हैं, जो भी हुआ लाइफ में आपकी दया मेरे से बहुत अच्छा हुआ, बहुत अच्छा परिवार मिला, बहुत अच्छे संस्कार मिले, सेवा पर आते हैं, सब जगह जुड़े हुए हैं। बस इतना देना कि आपका सिर कभी नीचे ना झुके, इतनी दया मेरे बनाए रसों बाबा जी। बाबा जी साडे डैडी मम्मी दोनों ने नामदान इत्थे लिया जी, ते डैडी होने जो भी अंदर कुछ दिखते है तो कापी मतलब कापी विच लिख देंगे या रजिस्टर वगैरह ते बना देंगे। जब साढ़े घर कोई भी पिंड दा आंदा तो उन्होंने खोल खोल के दसदे हो, इस चक्कर भी जो दोनों आपस विच ही लड़ पैंदे। बेटा देखो रोटी खाने हैं, रोटी नूं हजम करांगे तां ही ताकत मिलूगी बेटा। घर च कोई कीमती चीज़ होंदी है, आप ढोंडी तो नहीं पिटदे, उन्होंने संभाल के रखते हैं।
ਸੋ ਬੇਟਾ ਇਹ ਚੀਜ਼ਾਂ ਨਾ ਹਜ਼ਮ ਕਰਨ ਵਾਲੀਆਂ, ਦੱਸਣ ਵਾਲੀਆਂ ਨਹੀਂ ਗੀਆਂ। ਅੱਛਾ ਬਾਬਾ ਜੀ, ਦੂਜਾ ਕੁਐਸਚਨ ਮੇਰਾ ਇਹ ਹੈ ਕਿ मैं जिस टाइम भजन सिमरन करता हूँ तो बाबा जी घबराहट बड़ी जाती सिमरन करने वेले, कुछ टाइम तो ठीक रहता है। ਬੇਟਾ ਇਹ ਮਨ ਦੀ ਚਾਲ ਹੈ। ਮਨ ਨਾ ਇਹ ਅਲੱਗ-ਅਲੱਗ ਪ੍ਰਭਾਵ ਰੱਖੂਗਾ ਸਾਡੇ ਸਾਹਮਣੇ ਕਿ ਆਪਾਂ ਉੱਠ ਜੀਏ। ਮਨ 'ਚ ਕੋਈ ਤਾਕਤ ਨਹੀਂ, ਮਨ ਨੂੰ ਤਾਕਤ ਆਪਾਂ ਦਿੰਦੇ ਹਾਂ ਜਦੋਂ ਆਪਾਂ ਡਰ ਜਾਂਦੇ। ਤੇ ਜੇ ਆਪਾਂ ਨਹੀਂ ਡਰਾਂਗੇ ਤਾਂ ਕੀ ਕਰ ਲੂਗਾ ਬੇਟਾ? ਕੁਝ ਨਹੀਂ ਕਰ ਸਕਦਾ। ਬਾਬਾ ਜੀ ਮੈਨੂੰ ਲੈਣ ਜ਼ਰੂਰ ਆਇਓ ਨਾਲ। ਸੁਣ ਬਾਬਾ ਜੀ, ਤੁਹਾਡੀ ਦਇਆ ਦੇ ਨਾਲ ਜਦੋਂ ਵੀ ਅਸੀਂ ਬਿਆਸ ਸੇਵਾ ਤੇ ਆਨੇ ਆ ਤਾਂ ਸੇਵਾ ਦੇ ਬਾਅਦ ਸਾਨੂੰ ਥਕਾਵਟ ਇੰਨੀ ਹੋ ਜਾਂਦੀ ਹੈ ਕਿ ਅਸੀਂ ਭਜਨ ਸਿਮਰਨ ਨੂੰ ਉਨਾ ਟਾਈਮ ਨਹੀਂ ਦੇ ਪਾਉਂਦੇ, ਔਰ ਫਿਰ ਦਰਸ਼ਨਾਂ ਨੂੰ ਹੀ ਦਿਲ ਕਰਦਾ ਹੈ। ਤਾਂ ਸਿਮਰਨ ਉਨਾ ਨਹੀਂ ਹੋ ਪਾਉਂਦਾ ਤਾਂ ਅਸੀਂ ਇਹਨਾਂ ਹਾਲਾਤਾਂ ਵਿੱਚ ਕਿਹੜੀ ਚੀਜ਼ ਨੂੰ ਪਹਿਲ ਦੇਈਏ? ਨਹੀਂ ਬੇਟਾ ਦੇਖੋ, ਥੋੜਾ ਜਿਹਾ ਬੈਲੈਂਸ ਰੱਖਣਾ ਚਾਹੀਦਾ। ਇਨਸਾਨ ਇੱਕ ਤਰਫਾ ਹੋ ਜਾਂਦਾ, ਜਿਹੜੀ ਚੀਜ਼ ਦੇ ਮਗਰ ਲੱਗਦਾ ਨਾ ਬਸ ਉਹਦੇ ਲੱਗ ਕੇ ਕਰੀ ਜਾਂਦਾ। ਮਕਸਦ ਕੀ ਹੈ ਸੇਵਾ ਦਾ ਬੇਟਾ? ਮਕਸਦ ਸੇਵਾ ਦਾ, ਬਾਹਰਲੀ ਸੇਵਾ ਦਾ ਹੈ ਕਿ ਮਾਹੌਲ ਬਣੇ ਕਿ ਭਜਨ ਸਿਮਰਨ ਕਰ ਸਕੀਏ। ਹੁਣ ਦੇਖੋ ਖਿਲਾੜੀ ਹੈ, ਉਹਨੇ ਖੇਲ ਖੇਲਣਾ, ਖੇਲ ਚੰਗਾ ਖੇਲਣ ਵਾਸਤੇ ਕਸਰਤ ਕਰਦਾ, ਮਗਰ ਜੇ ਕਸਰਤ ਕਰਕੇ ਹੀ ਥੱਕ ਜੇ ਔਰ ਖੇਲ ਨਾ ਖੇਲੇ ਤਾਂ ਮਕਸਦ ਕੀ ਸੀ ਬੇਟਾ? ਬਾਬਾ ਜੀ, ਮੇਰਾ ਇੱਕ ਗੱਲ ਹੋਰ, ਦੁਨੀਆ ਦੇ ਅੰਦਰ ਕੋਈ ਸਾਡੀ ਥੋੜੀ ਬਹੁਤ ਮਦਦ ਕਰੇ ਜਾਂ ਨਾ ਕਰੇ, ਉਹ ਜਤਾਉਂਦੇ ਜ਼ਿਆਦਾ ਨੇ। ਔਰ ਬਾਬਾ ਜੀ, ਤੁਸੀਂ ਸਾਡੇ ਲਈ ਸਾਰਾ ਕੁਝ ਕਰਦੇ ਹੋ ਪਰ ਤੁਸੀਂ ਜਤਾਇਆ ਨਹੀਂ ਕਦੇ ਵੀ। ਇਹ ਬੇਟਾ ਤਾੜੀ ਇੱਕ ਹੱਥ ਦੇ ਨਾਲ ਨਹੀਂ ਵੱਜਦੀ। ਤੁਸੀਂ ਮੇਰੇ ਵਾਸਤੇ ਇੰਨਾ ਕੁਝ ਕਰਦੇ ਹੋ ਬੇਟਾ। ਇਹ ਰਿਸ਼ਤਾ ਇੱਕ ਤਰਫਾ ਨਹੀਂ ਹੋ ਸਕਦਾ। ਜੋ ਮੇਰੇ ਵਾਸ ਵਿੱਚ ਹੈ ਮੈਂ ਕਰਦਾ, ਜੋ ਤੁਹਾਡੇ ਵਾਸ ਵਿੱਚ ਹੈ ਤੁਸੀਂ ਕਰਦੇ ਹੋ, ਤਾਂ ਹੀ ਆਪਣੀ ਗੱਡੀ ਚੱਲ ਰਹੀ ਹੈ ਨਾ। ਇੱਕ ਪਹੀਏ ਦੇ ਨਾਲ ਨਹੀਂ ਗੱਡੀ ਚੱਲ ਸਕਦੀ, ਉਹ ਚਾਰੇ ਪਹੀਏ ਇਕੱਠੇ ਚੱਲਣਗੇ ਤਾਂ ਗੱਡੀ ਅੱਗੇ ਚੱਲਦੀ ਹੈ। ਸੋ ਆਪਾਂ ਸਾਰੀ ਗੱਡੀ ਦੇ ਪਹੀਏ ਹੈ, ਹਰੇਕ ਨੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਣੀ ਹੈ। ਬਾਬਾ ਜੀ, ਪਰਿਵਾਰ ਤੇ ਦਇਆ ਮੇਰ ਰੱਖਣਾ ਜੀ।